ਹਾਂਜੀ, ਆਪਾਂ ਹੁਣ ਵਧਣਾ ਹੈ ਨਿਊਜ਼ੀਲੈਂਡ ਵੱਲ। ਜਿਵੇਂ ਮੈਂ ਕਹਿ ਚੁੱਕਾ ਪਹਿਲਾਂ, ਬੜਾ ਵਧੀਆ ਦੇਸ਼ ਹੈ। ਮੈਂ ਆਪ ਆਪਣੇ ਜ਼ਿੰਦਗੀ ਦੇ ਵਿੱਚ 10 ਸਾਲ ਪਹਿਲਾਂ ਉੱਥੇ ਤਕਰੀਬਨ 8-9, 7-8 ਮਹੀਨੇ ਗੁਜ਼ਾਰ ਕੇ ਆਇਆ। ਹਾਂਜੀ, ਬਹੁਤ ਅੱਛਾ ਦੇਸ਼ ਹੈ। ਜਿਵੇਂ ਸੂਰਜ ਨੂੰ ਗ੍ਰਹਿਣ ਲੱਗ ਜਾਂਦਾ ਹੈ ਅਤੇ ਚੰਦ 'ਚ ਕਹਿੰਦੇ ਦਾਗ ਹੈ, ਇੱਦਾਂ ਹੀ ਨਿਊਜ਼ੀਲੈਂਡ ਦੀ ਧਰਤੀ 'ਤੇ ਇੱਕ ਦਾਗ ਬਣ ਕੇ ਪ੍ਰਗਟ ਹੋਇਆ। ਸਾਡਾ ਹੀ ਭਾਈ ਸੀ, ਭਾਈ ਤੁਹਾਡਾ ਹੀ ਹੁੰਦਾ ਵਾ, ਜਦੋਂ ਤੁਹਾਡੇ ਹੀ ਪਿਓ ਦੇ ਉਲਟ ਹੋ ਜਾਂਦਾ ਹੈ ਅਤੇ ਉਹ ਹੀ ਤੁਹਾਡਾ ਜਿਹੜਾ ਵਾ, ਤੁਹਾਡਾ ਭਾਈ ਤੁਹਾਡਾ ਵੈਰੀ ਬਣ ਜਾਂਦਾ। ਹਾਂਜੀ, ਹੁਣ ਮੈਂ ਜਾ ਰਿਹਾ ਫੇਸਬੁੱਕ 'ਤੇ, ਜੋ ਉਹਨਾਂ ਨੇ ਗੱਲਾਂ ਕੀਤੀਆਂ ਗੁਰੂ ਦੇ ਸੰਬੰਧ ਵਿੱਚ, ਵੀ ਗੁਰੂ ਜੋ ਹੈ ਕੁਛ ਫੈਸਲੇ ਇੱਦਾਂ ਦੇ ਗੁਰੂ ਲੈਂਦਾ ਹੈ ਜਿਹੜੇ ਕਿ ਆਮ ਮਨੁੱਖਾਂ ਵਾਂਗੂ ਜਿਹਦੇ 'ਚ ਭੁੱਲ ਹੋ ਸਕਦੀ, ਮਤਲਬ ਭੁੱਲਣ ਦੀ ਗੁੰਜਾਇਸ਼ ਗੁਰੂ ਅੰਦਰ ਹੈ, ਅਤੇ ਉਹ ਬਚਿੱਤਰ ਨਾਟਕ ਅੰਦਰ ਵੀ ਹੈ ਵੀ ਮੈਂ ਭੁੱਲ ਜੇ ਭੁੱਲ ਚੁੱਕ ਕਰ ਦਿੱਤੀ ਹੈ ਅਤੇ ਉਹਨੂੰ ਸੁਧਾਰ ਲੈਣਾ। ਹਾਂ, ਅਤੇ ਆਹ ਮੈਂ ਲਿਖ ਦਿੱਤਾ ਇਹ ਗ੍ਰੰਥ, ਇਹਦੀ ਜਿਹੜੀ ਭੁੱਲ ਚੁੱਕ ਤੁਸੀਂ ਆਪ ਸੁਧਾਰ ਲਿਓ। ਅਤੇ ਜਿਹਦਾ ਕਿ ਤਕਰੀਬਨ ਕਾਫੀ ਵਿਦਵਾਨਾਂ ਨੇ, ਪੰਥ ਦਰਦੀਆਂ ਨੇ ਜਵਾਬ ਦਿੱਤਾ ਹੈ, ਕਾਫੀ ਸੱਜਣਾ ਦਾ ਜਵਾਬ, ਈਵਨ ਤੁਹਾਡੇ ਇੰਡੀਆ ਤੋਂ ਵੀ ਕਾਫੀ ਜਿਹੜਾ ਸੱਜਣਾ ਦਾ ਜਵਾਬ ਆਇਆ ਉਸ ਸੰਬੰਧ ਵਿੱਚ, ਰੋਸ ਉਹਨਾਂ ਨੇ ਕੀਤਾ ਵੀ ਇਹ ਗਲਤ ਬੋਲ ਰਿਹਾ। ਹਾਂਜੀ, ਹੁਣ ਕਾਰਨ ਕੀ ਅਸਲ ਦੇ ਵਿੱਚ? ਕਾਰਨ ਇਹ ਹੈਗਾ ਵਾ ਵੀ ਈਮੇਜ ਪਹਿਲਾਂ ਕ੍ਰੀਏਟ ਕੀਤੀ ਜਾਂਦੀ ਹੈ। ਈਮੇਜ ਕ੍ਰੀਏਟ ਕਰਨ ਵਾਸਤੇ ਕੋਈ ਮਸਲਾ ਪੱਖ ਦਾ ਲਿਆ ਜਾਂਦਾ, ਕਿਹੜਾ ਪੱਖ ਦਾ ਮਸਲਾ ਹੈ, ਕਿਹਦੇ ਨਾਲ ਅਸੀਂ ਛੇਤੀ ਪਾਪੂਲਰ ਹੋ ਸਕਦੇ ਹਾਂ, ਫਿਰ ਉਹਦਾ ਉਸ ਮਸਲੇ ਨੂੰ ਉਜਾਗਰ ਕਰਨ ਵਾਸਤੇ ਨਾਮ ਵੀ ਪੱਖ ਦਾ ਲਿਆ ਜਾਂਦਾ ਹੈ। ਪੱਖ ਦੇ ਮਸਲੇ ਪਖਾ ਲਓ ਪਹਿਲਾਂ, ਮਤਲਬ ਹਰ ਇੱਕ ਇਮੇਜ ਕਿਵੇਂ ਕ੍ਰੀਏਟ ਕੀਤੀ ਜਾਂਦੀ, ਪਹਿਲਾਂ ਮਸਲਾ ਚੱਕੋ, ਫਿਰ ਉਹਦਾ ਨਾਮਕਰਨ ਕਰੋ, ਫਿਰ ਇੱਕ ਨਾ ਪਹਿਲਾਂ ਉਸ ਮਸਲੇ ਨੂੰ 'ਤੇ ਗੱਲ ਕਰਕੇ, ਰੈਗੂਲਰ ਗੱਲ ਕਰਕੇ ਦੁਨੀਆ 'ਚ ਆ ਜਾਓ। ਉਸ ਤੋਂ ਬਾਅਦ ਫਿਰ ਆਪਣੀ ਅਸਲ ਮਾਨਸਿਕਤਾ ਦਾ ਪ੍ਰਦਰਸ਼ਨ ਕਰ ਦਿਓ ਵੀ ਅਸੀਂ ਅੰਦਰੋਂ ਕੀ ਕਹਿਣਾ ਚਾਹੁੰਦੇ। ਹੁਣ ਕਿਸੇ ਵੇਲੇ ਕਈ ਵੀਰ ਕਹਿੰਦੇ ਨੇ, ਫੇਸਬੁੱਕ 'ਤੇ ਮੈਂ ਪੜ੍ਹਿਆ ਇੱਕ ਦੋ ਜਗ੍ਹਾ 'ਤੇ, ਉਹ ਕਹਿੰਦੇ ਨੇ ਵੀ ਸਾਰੀ ਗੱਲ ਦਾ ਤਾਤਪ੍ਰੈ ਹੋਰ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਵਿਚਲੇ ਵਿਚੋਲੇ ਨੇ ਇਹ ਤਾਤਪ੍ਰੈ ਕੱਢ ਕੱਢ ਦੱਸੀ ਜਾਂਦੇ ਨੇ, ਉਹ ਆਪ ਦੱਸਦੇ, ਆਪ ਲਿਖਦੇ ਵੀ ਮੈਂ ਭਾਈ ਸਾਹਿਬ ਜੀ ਇਹ ਗੱਲਾਂ ਮੈਂ ਨਹੀਂ ਕਹੀਆਂ, ਇਹ ਮੇਰੇ ਕਹਿਣ ਦਾ ਭਾਵ ਨਹੀਂ ਸੀ, ਹਾਂ ਮੇਰੀ ਭਾਸ਼ਾ ਬਿਲਕੁਲ ਜ਼ਰੂਰ ਹੋ ਸਕਦਾ ਗਲਤ ਸੀ ਅਤੇ ਕੰਮ ਖਤਮ। ਹਾਂ, ਸਾਡੇ ਖਿਲਾਫ਼ ਜੋ ਮਰਜ਼ੀ ਬੋਲੀ ਜਾਵੇ ਅਸੀਂ ਬੋਦਰ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕੀਤਾ, ਅੱਜ ਤੋਂ 3-4 ਸਾਲ ਪਹਿਲਾਂ ਜਦੋਂ ਦਾ ਬੋਲਣ ਡਿਆ, ਇਹ ਦਿਸ ਇਜ਼ ਨਾਟ ਆਰ ਪੁਆਇੰਟ ਆਫ ਡਿਸਕਸ਼ਨ, ਸਾਡਾ ਇਹ ਡਿਸਕਸ਼ਨ ਦਾ ਹਿੱਸਾ ਹੀ ਹੈ ਨਹੀਂ। ਹਾਂ, ਅੱਜ ਮੈਨੂੰ ਇੱਕ ਬੜਾ ਸੋਹਣਾ ਇੰਡੀਆ ਤੋਂ ਪ੍ਰਚਾਰਕ ਨੇ, ਉਹਨਾਂ ਨੇ ਭੇਜਿਆ ਵੀ ਇੱਕ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਹੈ ਤਾਂ ਆਪਣੇ ਜਿਹੜੇ ਨੇ ਬੜੇ ਪੰਥ ਦਰਦੀ ਨੇ ਅਤੇ ਪਿਆਰ ਕਰਨ ਵਾਲੇ ਨੇ, ਆਪਣੇ ਵੱਲੋਂ ਤਾਂ ਚਲੋ ਸਲਾਹ ਦੇ ਰਹੇ ਨੇ, ਪਰ ਮੈਂ ਐਸੀਆਂ ਸਲਾਹਾਂ ਜਿਹੜੀਆਂ ਹੋਰ ਵੀ ਆਈਆਂ ਨੇ, ਮੈਂ ਸੋਚ ਰਿਹਾ ਸੀ ਵੀ ਮੈਂ ਉਹਨਾਂ ਦਾ ਰੇਡੀਓ 'ਤੇ ਹੀ ਗੱਲ ਕਰਾਂਗਾ। ਇਹ ਨੇ ਆਪਣੇ ਭਾਈ ਜਗਜੀਤ ਸਿੰਘ ਦੋਦੇ, ਆਪਣਾ ਪੰਜਾਬ ਤੋਂ, ਉਹਨਾਂ ਨੇ ਕਿਹਾ ਵੀ ਲਿਖਿਆ ਉਹਨਾਂ ਨੇ, ਨੇਕੀ ਸੂਰ ਅਤੇ ਹੱਥੀ, ਹਾਥੀ ਮਤਲਬ ਇੱਕ ਹਾਥੀ ਦਰਿਆ ਵਿੱਚ ਨਹਾ ਕੇ ਆਪਣੇ ਟਿਕਾਣੇ ਵੱਲ ਤੁਰਿਆ ਜਾ ਰਿਹਾ ਸੀ, ਪੁਲ ਪਾਰ ਕਰਨ ਲੱਗਿਓ
ਲੱਗਿਆ ਸਾਹਮਣੇ ਆਉਂਦਾ ਚਿੱਕੜ ਨਾਲ ਲਿਬੜਿਆ ਸੂਰ ਮਿਲਿਆ। ਹਾਥੀ ਪਾਸੇ ਜੇ ਨੂੰ ਹੋ ਕੇ ਖੜ ਗਿਆ ਤੇ ਸੂਰ ਨੂੰ ਪਹਿਲਾਂ ਲੰਘਣ ਦਿੱਤਾ। ਸੂਰ ਚੰਮਲ ਗਿਆ, ਫਿਰ ਇਹ ਟੌਰਾਂ ਮਾਰਦਾ ਕਿ ਦੇਖੋ ਮੈਂ ਕਿੰਨਾ ਵੱਡਾ ਹੋ ਗਿਆ, ਕਿੰਨਾ ਤਾਕਤਵਰ ਹੋ ਗਿਆ, ਵੀ ਹਾਥੀ ਵੀ ਮੇਰੇ ਤੋਂ ਡਰਦਾ ਹੈ। ਅੱਜ ਇੱਕ ਹਾਥੀ ਮੈਨੂੰ ਦੇਖ ਕੇ ਪਾਸੇ ਖੜਾ ਹੋ ਗਿਆ ਤੇ ਮੈਨੂੰ ਪਹਿਲਾਂ ਲੰਘਣ ਦਿੱਤਾ। ਪੂਰੇ ਜੰਗਲ ਵਿੱਚ ਖਬਰ ਫੈਲ ਗਈ। ਕੁਝ ਦੋਸਤ ਹਾਥੀ ਉਸ ਕੋਲ ਗਏ ਤੇ ਕਹਿਣ ਲੱਗੇ, ਤੂੰ ਤਾਂ ਸਾਡੀ ਬੇਇੱਜ਼ਤੀ ਕਰਵਾ ਦਿੱਤੀ ਹੋ, ਤੂੰ ਇਹ ਕੀ ਕੀਤਾ? ਹਾਥੀ ਹੱਸਣ ਲੱਗਿਆ, ਕਹਿੰਦਾ ਇੱਕ ਲੱਤ ਮਾਰਦਾ ਤੇ ਸੂਰ ਨੇ ਹਵਾ 'ਚ ਉੱਡ ਜਾਣਾ ਸੀ, ਪਰ ਮੈਂ ਸਾਫ਼ ਸੀ, ਉਹ ਚਿੱਕੜ ਨਾਲ ਭਰਿਆ ਹੋਇਆ ਸੀ, ਸੋ ਮੈਂ ਪਾਸੇ ਹੋਣਾ ਹੀ ਜ਼ਰੂਰੀ ਸਮਝਿਆ। ਸਬਕ, ਜ਼ਰੂਰੀ ਨਹੀਂ ਆਪਣੀ ਤਾਕਤ ਜਾਂ ਸਿਆਣਪ ਦਿਖਾਉਣ ਲਈ ਉਲਝਿਆ ਹੀ ਜਾਵੇ। ਆਪਣਾ ਸਮਾਂ ਅਤੇ ਸ਼ਕਤ ਸ਼ਾਂਤੀ ਬਣਾਏ ਰੱਖਣ ਲਈ ਕਈ ਵਾਰ ਚੁੱਪ ਹੋ ਜਾਣਾ ਜਾਂ ਪਾਸੇ ਹੋ ਜਾਣਾ ਵੀ ਸਹੀ ਹੁੰਦਾ ਹੈ। ਇਸ ਕਰਕੇ ਨੇਕੀ ਵਰਗੇ ਸੂਰਾਂ ਤੋਂ ਪਾਸੇ ਹੋਣਾ ਹੀ ਸਹੀ ਹੈ। ਮਤਲਬ ਜੋ ਉਹਨਾਂ ਨੇ ਕਹਿ ਦਿੱਤਾ ਹਰਨੇਕ ਸਿੰਘ ਨੂੰ, ਸੂਰ ਉਹਨੂੰ ਗੰਦਗੀ ਦੇ ਨਾਲ ਲਿਬੜਿਆ ਕਹਿਣ ਦੀ ਲੋੜ ਨਹੀਂ, ਕਿਉਂਕਿ ਸੂਰ ਹੁੰਦਾ ਹੀ ਖਾਂਦਾ ਹੀ ਗੰਦਗੀ ਹੈ, ਸੋ ਉਹ ਗੰਦਗੀ ਨੂੰ ਹੀ ਰੀਪ੍ਰਜੈਂਟ ਕਰਦਾ ਹੈ। ਅਤੇ ਜਿਹੜਾ ਵੀ ਸਿੱਖ ਗੁਰੂ ਸਿਧਾਂਤ ਦੀ ਜਾਂ ਗੁਰੂ ਨੂੰ ਭੁੱਲੜ ਹੋਣ ਦੀ ਗੱਲ ਰੱਦ ਕਰਦਾ ਵਾ, ਉਹਨੂੰ ਹਾਥੀ ਦੀ ਨਿਆਈ ਉਹਨਾਂ ਨੇ ਆਪਣਾ ਲਿਖ ਕੇ ਅਤੇ ਮੈਨੂੰ ਭੇਜਿਆ ਸੀ, ਧੰਨਵਾਦ ਉਹਨਾਂ ਦਾ। ਪਰ ਮੈਂ ਤਾਂ ਇੱਕ ਗੱਲ ਕਰਨਾ ਚਾਹਾਂਗਾ ਵੀ ਜੇ ਤਾਂ ਮਸਲਾ ਇਕੱਲਾ ਹਾਥੀ ਦਾ ਹੈ ਅਤੇ ਵਾਕਈ ਹਾਥੀ ਨੂੰ ਇੱਦਾਂ ਕਰਨਾ ਚਾਹੀਦਾ ਹੈ, ਹਾਥੀ ਨੂੰ ਬਿਲਕੁਲ ਇੱਦਾਂ ਕਰਨਾ ਚਾਹੀਦਾ ਹੈ ਵੀ ਲਿਬੜੇ ਸੂਰ ਨੂੰ ਆਉਂਦਿਆਂ ਵੇਖ ਕੇ ਸਾਈਡ 'ਤੇ ਹੋ ਜਾਣਾ ਚਾਹੀਦਾ। ਠੀਕ ਹੈ, ਪਰ ਮਸਲਾ ਇਕੱਲਾ ਹਾਥੀ ਦਾ ਨਹੀਂ ਹੈ, ਹਾਥੀ ਇਕੱਲਾ ਤਾਂ ਜਰਲੇਗਾ, ਮਸਲਾ ਹਾਥੀ ਦੀ ਹੋਂਦ 'ਤੇ ਹੈ। ਜਦੋਂ ਹਾਥੀ ਦੀ ਹੋਂਦ ਖਤਰੇ 'ਚ ਜਾਂਦੀ ਹੈ ਨਾ, ਫਿਰ ਉਹ ਲਿਬੜੇ ਸੂਰ ਵੱਲ ਨਹੀਂ ਵੇਖਦਾ, ਹੋਂਦ ਬਚਾਉਣੀ ਜ਼ਰੂਰੀ ਹੈ। ਮੇਰਾ ਮਸਲਾ ਸੀ ਜਿੰਨਾ ਚਿਰ, 2 ਸਾਲ ਹੋ ਗਏ, 3 ਸਾਲ ਹੋ ਗਏ ਚੀਕਾਂ ਮਾਰਦੇ ਨੇ ਇਹਨੂੰ, ਪ੍ਰਭਦੀਪ ਫੁਕਰਾ, ਪ੍ਰਭਦੀਪ ਇੱਦਾਂ, ਪ੍ਰਭਦੀਪ ਉੱਦਾਂ, ਪਰਵਾਹ ਨਹੀਂ ਕੀਤੀ ਆਪਾਂ। ਇੱਕ ਮੇਰਾ ਨੋਟ ਕੱਢ ਕੇ ਜਾਂ ਆਡੀਓ ਨੋਟ ਕੱਢ ਕੇ ਦਿਖਾ ਦਿਓ ਕਿਤੇ ਹੈਗਾ ਤੇ ਨਹੀਂ, ਕਿਉਂਕਿ ਮੈਂ ਉਹੋ ਹੀ ਹਾਥੀ ਸਾਂ ਉਦੋਂ ਜਿਹੜਾ ਇੱਕ ਸਾਈਡ 'ਤੇ ਖੜ ਕੇ ਅਤੇ ਲੰਘ ਜਾਂਦਾ ਸੀ। ਠੀਕ, ਪਰ ਇਹ ਸੂਰ ਵਾਰ ਵਾਰ ਲੰਘਦਾ ਰਿਹਾ। ਇਸ ਸੂਰ ਨੇ ਵੇਖਿਆ ਵੀ ਹਾਥੀ ਹੁਣ ਸਾਈਡ 'ਤੇ ਹੋ ਕੇ ਖੜਾ ਹੈ ਅਤੇ ਇਹ ਮਰ ਗਿਆ ਹੈ, ਖਤਮ ਹੋ ਗਿਆ। ਜਦੋਂ ਤੁਸੀਂ ਖੜ੍ਹੇ ਵੀ ਰਹੋ ਨਾ, ਬਿਲਕੁਲ ਉਹ ਖੜ੍ਹੇ ਰਹੋ ਤਾਂ ਮਰ ਜਾਂਦੇ ਜੇ। ਫਿਰ ਇਹਨੇ ਆਪਣਾ ਇੱਕ ਕਦਮ ਅੱਗੇ ਵਧਿਆ, ਹੁਣ ਮੈਂ ਅੱਗੇ ਜਾਵਾਂ ਇਹਦੇ ਤੋਂ। ਫਿਰ ਇਹ ਸੂਰ ਜਾਂਦਾ ਅਗਲੇ ਬੰਨੇ ਨੂੰ, ਜਿੱਥੇ ਸਾਡੀ ਹੋਂਦ, ਜਿੱਥੇ ਹਾਥੀ ਦੀ ਹੋਂਦ ਹੈ, ਹਾਥੀ ਦੀ ਜਨਰੇਸ਼ਨ ਜਿੱਥੋਂ ਸ਼ੁਰੂ ਹੁੰਦੀ ਹੈ। ਠੀਕ, ਹਾਂਜੀ, ਜੇ ਉਹ ਜਨਰੇਸ਼ਨ ਵੱਲ ਜਾਏਗਾ ਨਾ, ਫਿਰ ਇੱਕ ਹਾਥੀ ਨਹੀਂ, ਫਿਰ ਹਜ਼ਾਰਾਂ ਹਾਥੀ, ਭਾਵੇਂ ਉਹ ਕਿੰਨੇ ਪਵਿੱਤਰ ਸਰੋਵਰਾਂ 'ਚ ਕਿਉਂ ਨਾ ਨਹਾਤੇ ਹੋਣ, ਹਜ਼ਾਰਾਂ ਹਾਥੀ ਉਸ ਗੰਦੇ ਸੂਰ ਦੇ ਸੂਰ ਨੂੰ ਚੁੱਕ ਚੁੱਕ ਕੇ ਸੁੱਟਣਗੇ। ਸੋ ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਅੱਗੇ ਵੀ ਕਹਿ ਚੁੱਕਾ ਵੀ ਅਨੇਕਾਂ ਸੰਪਰਦਾਈ ਵੀਰ ਰੋਜ਼ ਫੋਨਾਂ ਦੇ ਵਿੱਚ ਮੈਨੂੰ ਐਡ ਕਰ ਲੈਂਦੇ ਨੇ, ਰਾਤ ਨੂੰ ਲੈਂਦੇ ਨੇ, ਸਵੇਰੇ ਕੱਢ ਦਿੰਦੇ ਨੇ, 3600 ਗਾਲਾਂ ਕੱਢਦੇ ਨੇ, ਕਦੀ ਬੋਦਰ ਨਹੀਂ ਕੀਤਾ, ਕਿਉਂਕਿ ਮੇਰਾ ਪ੍ਰਯੋਜਨ ਹੀ ਇਹ ਨਹੀਂ। ਪਰ ਜਦੋਂ ਕੋਈ ਮੇਰੀ ਹੋਂਦ ਵੱਲ ਜਾਏਗਾ, ਠੀਕ, ਮੇਰੀ ਹੋਂਦ ਮੇਰੀ ਨਹੀਂ ਹੈ, ਮੇਰੀ ਹੋਂਦ ਗੁਰੂ ਦੇ ਨਾਲ ਹੈ। ਜੇ ਗੁਰੂ ਹੈ ਤਾਂ ਪ੍ਰਭਦੀਪ ਸਿੰਘ ਹੈ, ਜੇ ਗੁਰੂ ਭੁੱਲੜਿਆ ਤਾਂ ਪ੍ਰਭਦੀਪ ਸਿੰਘ ਕਾਹਦਾ ਭਾਈ, ਪ੍ਰਭਦੀਪ ਭੁੱਲੜ ਸਿੰਘ ਹੋ ਗਿਆ। ਬੰਦਾ ਪੂਰਾ ਹੀ ਹੁੰਦਾ ਹੈ, ਪਰ ਜੇ ਬੰਦੇ ਦੀ ਇੱਕ ਅੱਖ ਨਿਕਲ ਜਾਏ ਤਾਂ ਉਹ ਬੰਦਾ ਕਾਣਾ ਹੋ ਜਾਂਦਾ, ਬਾਕੀ ਅੰਗ ਪੈਰ ਤਾਂ ਚੱਲਦੇ ਨੇ, ਕਾਣਾ ਕਿਉਂ ਹੋ ਗਿਆ? ਕਿਉਂਕਿ ਇੱਕ ਅੱਖ ਨਿਕਲ ਗਈ। ਬੰਦਾ ਪੂਰਾ ਹੀ ਆ, ਉਹਦੀ ਲੱਤ ਬਾਂਹ ਵੱਢੀ ਜਾਵੇ ਤੇ ਲੂਲਾ ਲੰਗੜਾ ਹੋ ਜਾਂਦਾ ਹੈ।
ਹੁਣ ਮਸਲਾ ਹਾਥੀ ਦਾ ਨਹੀਂ ਹੈ, ਮਸਲਾ ਹਾਥੀ ਦੀ ਆਇਡੈਂਟੀਟੀ ਦਾ ਹੈ। ਠੀਕ ਹੈ, ਮਸਲਾ ਉਹਦਾ ਹੈ ਜਿਹਨੇ ਹਾਥੀ ਨੂੰ ਇਸ ਨੂੰ ਜਨਮ ਦਿੱਤਾ। ਸੋ ਪਰ ਤੁਹਾਡੇ ਕੰਸਰਨ ਵਾਸਤੇ ਵੀ ਅਸੀਂ ਧੰਨਵਾਦ ਕਰਦੇ ਹਾਂ। ਨਾਲ ਹੀ ਮੈਂ ਇਹ ਗੱਲ ਕਹਿਣਾ ਚਾਹਾਂਗਾ ਵੀ ਜਿਹੜੇ ਵੀ ਵੀਰ ਇਸ ਸੋਚ ਨੂੰ ਲੈ ਕੇ ਬੈਠੇ ਨੇ ਵੀ ਹਾਥੀ ਸਾਈਡ 'ਤੇ ਰਹੇ, ਉਹ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ ਵੀ ਜਿੰਨਾ ਹਾਥੀ ਸਾਈਡ 'ਤੇ ਰਹੇਗਾ ਨਾ, ਉਨਾ ਹੀ ਇੱਕ ਸੂਰ, ਕਿਉਂਕਿ ਸੂਰ ਦਾ ਕੰਮ ਹੈ ਗੰਦਗੀ ਪਾਉਣਾ। ਹਾਂਜੀ, ਇੱਕ ਸੂਰ ਦੂਜਾ ਸੂਰ ਪੈਦਾ ਕਰੇਗਾ, ਦੂਜਾ ਸੂਰ ਤੀਜਾ ਸੂਰ ਪੈਦਾ ਕਰੇਗਾ, ਇਹ ਰੁਝਾਨ ਵਧੇਗਾ। ਜਦੋਂ ਰੁਝਾਨ ਵੱਧ ਜਾਏਗਾ ਤੇ ਤੁਹਾਨੂੰ ਸੂਰ ਹੀ ਸੂਰ ਨਜ਼ਰ ਆਉਣਗੇ, ਫਿਰ ਹਾਥੀ ਨੂੰ ਪਾਸੇ ਰਹਿਣ ਦੀ ਲੋੜ ਨਹੀਂ ਪਏਗੀ, ਹਾਥੀ ਨੂੰ ਜੰਗਲ ਛੱਡ ਕੇ ਜਾਣ ਦੀ ਲੋੜ ਪਏਗੀ। ਸੋ ਇਸ ਕਰਕੇ ਇਹ ਇੱਕ ਰੁਝਾਨ ਹੈ ਗੁਰੂ 'ਤੇ, ਗੁਰੂ ਗ੍ਰੰਥ 'ਤੇ ਜਾਂ ਗੁਰੂ ਦੀ ਸ਼ਖਸੀਅਤ 'ਤੇ ਟਿੱਪਣੀ ਕਰਨੀ, ਇਸ ਮਾੜੇ ਰੁਝਾਨ ਨੂੰ ਰੋਕਣਾ ਬੜਾ ਜ਼ਰੂਰੀ ਹੈ। ਸੋ ਆਓ ਹੁਣ ਕੁਛ ਕੁ ਕਮੈਂਟ ਜਿਹੜੇ ਉਹਨੇ ਕੀਤੇ ਨੇ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਬਹੁਤ ਵਧੀਆ ਉਹਨਾਂ ਦੇ ਕਮੈਂਟ ਨੇ। ਲਓ ਜੀ, ਇੱਕ ਤਾਂ ਕਮੈਂਟ ਉਹਨਾਂ ਦੇ ਆਹ, ਸਾਂਭ ਲਓ ਪ੍ਰਭਦੀਪ ਦੀ ਚਵਲ ਨੂੰ। ਇਹ ਵੀਰ ਵੀਪਿੰਦਰ ਸਿੰਘ ਨੇ ਪ੍ਰਭਦੀਪ ਦੀ ਬੰਦੂਕ ਵਾਲੀ ਪੋਸਟ 'ਤੇ ਆ ਕੇ ਬਕਵਾਸ ਕੀਤਾ ਸੀ, ਆਹ ਜਾਏ ਮਾਤਾ ਦੀ ਕਰਦੇ ਨੂੰ ਦੇਖ ਲਓ। ਵੇਖੋ, ਪਹਿਲੀ ਤਾਂ ਗੱਲ ਇਹ ਹੈ ਵੀ ਸਾਨੂੰ ਅਨੇਕਾਂ ਵੀਰ ਜਿਹੜੇ ਨੇ ਕਮੈਂਟ ਵੀ ਕਰਦੇ ਨੇ ਫੋਟੋਆਂ 'ਤੇ, ਅਤੇ ਕਾਰਨ ਹੈ ਤੁਸੀਂ ਜਦੋਂ ਕਿਸੇ ਮੂਵਮੈਂਟ ਦਾ ਹਿੱਸਾ ਹੁੰਦੇ ਜੀ। ਹਾਂਜੀ, ਅਨੇਕਾਂ ਵੀਰ ਭਾਈ ਤੁਹਾਨੂੰ ਜਿਹੜਾ ਕਮੈਂਟ ਕਰਦੇ ਨੇ, ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਉਹਨਾਂ ਨੇ ਤੁਹਾਡੇ ਹੱਕ 'ਚ ਕਮੈਂਟ ਕਰ ਦਿੱਤਾ ਵਾ ਅਤੇ ਤੁਹਾਡੇ ਕੋਲ ਉਹ ਜਿਹੜਾ ਵਾ ਗੁਰਮਤ ਦਾ ਸਰਟੀਫਿਕੇਟ ਲੈ ਕੇ ਆਏ ਨੇ ਕਮੈਂਟ ਕਰਨ ਵਾਸਤੇ। ਠੀਕ ਹੈ, ਇਹਦਾ ਮਤਲਬ ਕਦਾਚਿਤ ਇਹ ਨਹੀਂ ਹੈ। ਹੁਣ ਇਸ ਭਾਈ ਨੂੰ ਵਿਚਾਰੇ ਨੂੰ ਕੋਈ ਹੋਰ ਲੱਭ ਨਹੀਂ ਡਿਆ, ਇਹਦਾ ਜ਼ੋਰ ਲੱਗਾ ਵਾ ਵੀ ਇਹ ਮਸਲਾ ਪ੍ਰਭਦੀਪ ਦਾ ਅਤੇ ਹਰਨੇਕ ਦਾ ਬਣਾ ਦਿੱਤਾ ਜਾਵੇ। ਹਾਂਜੀ, ਸਭ ਤੋਂ ਵੱਡਾ ਜ਼ੋਰ ਇਹਦਾ ਲੱਗਾ, ਬਿਲਕੁਲ ਇਹ ਆਪਾਂ ਬਣ ਨਹੀਂ ਦੇਣਾ। ਤੂੰ ਕਾਕਾ ਲਿਖੀ ਆ, ਕੋਈ ਗੱਲ ਨਹੀਂ, ਜੇ ਤੂੰ ਲਿਖ ਕੇ ਲਿਖੇਗਾ ਤਾਂ ਅਸੀਂ ਲਿਖ ਦਿਆਂਗੇ, ਜੇ ਤੂੰ ਬੋਲੇਗਾ ਰੇਡੀਓ 'ਤੇ ਤਾਂ ਰੇਡੀਓ ਵੀ ਹੈ ਸਾਡੇ ਤੋਂ। ਆ ਜਿਹੜੇ ਕੰਮ ਤੂੰ ਅੱਜ ਕੀਤੇ ਆ ਸ਼ੁਰੂ ਵੀ ਕਿਸੇ ਨੂੰ ਫੋਨ 'ਤੇ ਲੈ ਲਿਆ ਕਿਸੇ ਨੂੰ, ਇਹ ਅਸੀਂ ਉਦੋਂ ਸ਼ੁਰੂ ਕੀਤੇ ਸੀ ਜਦੋਂ 8-9 ਸਾਲ ਪਹਿਲਾਂ, ਜਦੋਂ ਅਜੇ ਦਾੜੀਆਂ ਆਜ਼ਾਦ ਹੋਈਆਂ ਸਨ। ਕਦੀ ਨੀਲਧਾਰੀ ਨੂੰ ਫੜ ਲਿਆ, ਕਦੀ ਮੁਹਰਾਂ ਵਾਲੀ ਫੜ ਲਿਆ, ਕਦੀ ਕੋਈ ਫੜ ਲਿਆ, ਐਵੇਂ ਨਹੀਂ ਹਰ ਕਿਸੇ ਨੂੰ ਜਿਹਨੇ ਫੇਸਬੁੱਕ 'ਤੇ ਕਮੈਂਟ ਕੀਤਾ ਅਤੇ ਉਹਨੂੰ ਫੋਨ ਲਾ ਦਿੱਤਾ, ਐਸਾ ਸਟੈਂਡਰਡ ਸਾਡਾ ਨਹੀਂ ਹੈ। ਅੱਗੇ ਉਹ ਇਹ ਹਰਾਮਖੋਰ ਲੋਕ ਸਾਨੂੰ ਏਜੰਸੀਆਂ, ਵੇਖੋ ਉਹ ਬੰਦਾ ਜੋ ਵੀ ਹੈ ਵੀਰ ਵੀਪਿੰਦਰ ਸਿੰਘ ਨਾਮਕ, ਜੋ ਵੀ ਹੈ ਕੁਛ ਵੀ ਹੈ, ਹਰਾਮਖੋਰ ਕੌਣ ਕਹਿਣ ਦੀ ਉਹਨੂੰ, ਇਹਨੂੰ ਕਿਹਨੇ ਹੱਕ ਦਿੱਤਾ ਹੈ? ਬਾਣੀ ਦਾ ਫੈਸਲਾ, ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੀਏ ਸਿਰ ਗਵਾਰਾਂ ਗਵਾਰ, ਇੱਕਰਾਂ ਗਵਾਰ ਨਹੀਂ, ਗਵਾਰਾਂ ਦੇ ਸਰਦਾਰ ਉੱਤੇ ਬੈਠਾ ਗਵਾਰ, ਗਵਾਰਾਂ ਦਾ ਵੀ ਸਰਦਾਰ, ਲੀਡਰ ਗਵਾਰਾਂ ਦਾ। ਸੋ ਇਹ ਸਪਸ਼ਟ ਆ ਵੀ ਇਹ ਗਵਾਰਾਂ ਦਾ ਲੀਡਰ ਆ, ਅਤੇ ਨਾਲ ਇਹਦੇ ਜਿਹੜੀ ਜਿੰਨੀ ਮੰਡਲੀ ਹੈ ਉਹ ਜੈ ਮਾਰਗ ਪੰਡਿਤ ਗਏ ਪਾਸ਼ੇ ਪਰੀ ਵਹੀਰ ਵਾਲਾ ਕੰਮ ਆ ਵੀ, ਮਗਰ ਹੀ ਉਹਨਾਂ ਡੁੱਬ ਜਾਣਾ ਵਿਚਾਰਿਆਂ ਨੇ। ਹਰਨੇਕ ਭਾਜੀ ਇੱਦਾਂ ਕਹਿੰਦੇ ਹੁੰਦੇ ਨੇ, ਹਰਨੇਕ ਭਾਜੀ ਇੱਦਾਂ ਕਰਦੇ ਨੇ, ਅਤੇ ਹਰਨੇਕ ਭਾਜੀ ਦੇ ਮੈਂ ਦੰਦ ਹੀ ਸੁਣੇ ਨੇ, ਕਦੀ ਕੁਛ ਕਹਿੰਦਾ ਅਤੇ ਸੁਣਦਾ ਤਾਂ ਮੈਂ ਵੇਖਿਆ ਨਹੀਂ। ਲਓ ਜੀ, ਆਪਾਂ ਹੁਣ ਅਗਲੇ ਕਮੈਂਟ ਵੱਲ ਵੱਧਦੇ ਹਾਂ। ਇਹਨੂੰ ਵੈਸੇ ਖੁਸ਼ੀ ਹੋ ਰਹੀ ਨਹੀਂ, ਚਲੋ ਮੈਂ ਪਾਪੂਲਰ ਹੋ ਰਿਹਾ, ਐਸੇ ਬਸ਼ਰਮ ਬੰਦੇ ਹੁੰਦੇ ਨੇ ਇੱਦਾਂ ਦੇ ਵੀ ਸਾਨੂੰ ਕੋਈ ਗਾਲਾਂ ਵੀ ਕੱਢੀ ਜਾਵੇ ਨਾ। ਹਾਂਜੀ, ਅਤੇ ਮੈਂ ਦੱਸੂਗਾ ਬਾਅਦ, ਮੈਨੂੰ ਇੱਕ ਮਿੰਟ ਚਾਹੀਦਾ ਹੋਊਗਾ, ਮੈਨੂੰ
ਇੱਕ ਡੇਢ ਮਿੰਟ, ਇੱਕ ਨਹੀਂ ਪੂਰੇ ਮਿੰਟ ਲੈ ਲਓ, ਮੈਂ ਇੱਕ ਮਿੰਟ ਮਿੰਟ ਡੇਢ ਹੀ ਲੱਗਣਾ ਕਿ ਜ਼ਿਆਦਾ ਲੋੜ ਨਹੀਂ ਹੁੰਦੀ ਇਹੋ ਜਿਹਿਆਂ ਵਾਸਤੇ। ਤੁਸੀਂ ਬਹੁਤ ਬੜੀਆਂ ਬੜੀਆਂ ਲੋਕ ਥਿਊਰੀਆਂ ਦੇਈ ਜਾਂਦੇ ਹਾਂ, ਤੁਸੀਂ ਹੁਣ ਤੱਕ ਨਹੀਂ ਇੱਥੇ 3 ਸਾਲ ਹੋ ਗਏ 4 ਸਾਲ ਤੁਹਾਨੂੰ ਕੀ ਕੀ ਕਿਹਾ, ਜ਼ਰੂਰਤ ਨਹੀਂ ਸਮਝੀ। ਹਾਂਜੀ, ਹੁਣ ਰੀਸੈਂਟਲੀ ਇਹਦੀ ਫੇਸਬੁੱਕ ਦੇ ਉੱਪਰ ਉਹਨਾਂ ਨੇ ਹਰਭਜਨ ਮਾਨ, ਗੁਰਸੇਵਕ ਮਾਨ ਨੇ ਕੋਈ ਗੀਤ ਗਾਇਨ ਕੀਤਾ ਜਿਨ੍ਹਾਂ ਨੇ ਜਾਨਾਂ ਮਾਰੀਆਂ। ਅੱਛਾ, ਹੋਰ ਪ੍ਰਭਦੀਪ ਸਿੰਘ ਜੀ ਥੋੜ੍ਹਾ ਧਿਆਨ ਨਾਲ, ਬਾਕੀ ਜਿਹੜੇ ਸੁਣ ਰਹੇ ਹਾਂ ਅਤੇ ਬਾਕੀ ਇਹਨਾਂ ਦੇ ਵੀ ਚਾਹਵਾਨ, ਧਿਆਨ ਨਾਲ ਸੁਣ ਲਿਓ। ਇੱਕ ਬੰਦਾ ਕਿੰਨਾ ਕਿੱਥੇ ਤੱਕ, ਚੱਲ ਮੈਂ ਆਪਣੇ ਮੂੰਹ ਨਹੀਂ ਕਹਿੰਦਾ, ਜਿਵੇਂ ਸਾਰੇ ਨੂੰ ਫੁਕਰੇ ਕਹੀ ਜਾਂਦੇ ਹੈ, ਹੁਣ ਉਹ ਉਹਦੀ ਗੀਤ ਦਾ ਸਿਰਫ ਸਾਊਂਡ ਇਹਨਾਂ ਨੇ ਲਿਆ ਅਤੇ ਗਾਹਾਂ ਤੁਸੀਂ ਆਪ ਦੇਖ ਲਓ, ਮੂੰਹ ਆਪਣੀਆਂ ਪਿਕਚਰਸ ਉੱਪਰ ਲਾਤੀਆਂ ਉਹਦੇ ਬੋਲੇ ਨਾ, ਕਿਹੜਾ ਬੰਨੂ ਸਾਨੂੰ ਯਾਰ ਵਗਦੇ ਦਰਿਆਵਾਂ ਨੂੰ, ਕਿਹੜਾ ਬੰਨ ਲਾਊ, ਕਿਹੜਾ ਬੰਨ ਮਾਰੂ ਸਾਨੂੰ ਵਗਦੇ ਦਰਿਆਵਾਂ ਨੂੰ, ਤੇ ਪੂਰੀ ਇਹਨਾਂ ਨੇ ਆਪਣੀਆਂ ਪਿਕਚਰਸ ਪੂਰੀ ਮੰਡਲੀ ਦੀ ਪਾਈ ਹੈ। ਨਹੀਂ ਇੱਕ ਗੱਲ ਨਹੀਂ ਬੋਲ ਗਿਆ, ਹਾਂਜੀ ਵਗਦੇ ਦਰਿਆਵਾਂ ਨੂੰ ਨੀ ਵਗਦੇ ਨਾਲਿਆਂ ਨੂੰ ਕਹਿੰਦਾ, ਨਹੀਂ ਠੀਕ ਹੈ, ਉਹ ਨਹੀਂ ਵਗਦਾ ਨਾਲਾ ਇਹ ਦਰਿਆ, ਨਹੀਂ ਉਹ ਗੀਤ ਹੈਗਾ ਉਹਨਾਂ ਦਾ, ਗੀਤ ਸੀਗਾ ਉਹਨਾਂ ਵਾਸਤੇ ਵੀ ਵਿੱਚ, ਉੱਥੇ ਭਗਤ ਸਿੰਘ ਦਾ ਜਿਕਰ ਨਾਂ ਵੀ ਆ ਗੀਤ ਦੇ ਵਿੱਚ। ਇੱਕ ਫੋਨ ਕਾਲ ਆ ਰਹੀ, ਵਿੱਚ ਲੈ ਲਈ ਆਪਾਂ ਇੱਕ ਮਿੰਟ, ਜੇ ਮੈਂ ਤੁਸੀਂ ਨਾਲ ਹੀ ਬਾਅਦ ਚ ਪੂਰਾ ਕਰ ਲੈਣਾ ਆਪਾਂ ਨੂੰ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਾਰਟ ਦੇ ਵਿੱਚ ਆਪਣਾ ਨਾਮ ਦੱਸਿਓ, ਕਿੱਥੋਂ ਬੋਲਦੇ ਜੀ ਪਹਿਲਾਂ? ਪ੍ਰਭਜੀਤ ਸਿੰਘ ਜੀ। ਹਾਂਜੀ ਹਾਂਜੀ ਸਰ, ਹਰਦੇਵ ਸਿੰਘ ਹੀ ਬੋਲ ਰਿਹਾ ਮੈਂ। ਹਾਂਜੀ ਹਾਂਜੀ, ਤੇ ਇਹ ਜਿਹੜਾ ਤੁਸੀਂ ਨਵਾਂ ਵਿਸ਼ਾ ਸ਼ੁਰੂ ਕੀਤਾ, ਹਾਂਜੀ ਇਹਦੇ ਬਾਰੇ ਮੈਂ ਕੁਝ ਜਿਹੀ ਗੱਲ ਕਹਿਣਾ ਚਾਹੁੰਦਾ ਸੀ, ਤੁਹਾਡੇ ਨਾਲ ਕਰਨਾ ਚਾਹੁੰਦਾ ਸੀ। ਵੀਰ ਜੀ ਸ਼ਾਰਟ ਰੱਖਿਓ ਕਿਉਂਕਿ ਫੋਨ ਬਹੁਤ ਆ ਰਹੇ ਨੇ ਵਿੱਚ। ਸ਼ਾਰਟ ਬਿਲਕੁਲ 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 ਸ਼ਾਰਟ ਦੇ ਵਿੱਚ, ਕਿਉਂਕਿ ਤੁਹਾਡੀ ਮੈਨੂੰ ਪਤਾ ਲੱਗਾ, ਮੈਂ ਥੋੜੀ ਜੀ ਤੁਹਾਡੀ ਸੁਣੀ ਸੀ ਇਸੇ ਵਿਸ਼ੇ ਦੇ ਦਰਮਿਆਨ, ਜਿਹੜਾ ਤੁਸੀਂ ਇੱਕ ਨੁਕਤਾ ਸਾਂਝਾ ਕੀਤਾ ਹੈ ਨਾਨਕ ਸ਼ਬਦ ਦਾ। ਹਾਂਜੀ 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 ਹਾਂ, ਮੈਂ ਹੋਰ ਇੱਕ ਗੱਲ ਕਹਿਣਾ ਚਾਹੁੰਦਾ ਸੀ ਆਪਣੇ ਦਰਸ਼ਕ ਜਿਹੜੇ ਸਰੋਤਿਆਂ ਤੁਹਾਡੇ ਉਹਨਾਂ ਦੀ ਜਾਣਕਾਰੀ ਵਾਸਤੇ ਜੀ। ਹਾਂਜੀ, ਕਿ ਇਹ ਜਿਹੜੀ ਗੱਲ ਕੀਤੀ ਗਈ ਹੈ ਨਾ, ਹਾਂਜੀ, ਚਾਹੇ ਕਿਸੇ ਵੀ ਕੁਆਟਰ ਤੋਂ ਕੀਤੀ, ਮੈਂ ਉਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ ਕਿਸ ਨੇ ਕੀਤੀ ਕਿਸ ਨੇ ਨਹੀਂ ਕੀਤੀ, ਵਿਚਾਰ ਦੀ ਗੱਲ ਕਰਨਾ ਚਾਹੁੰਦਾ ਕਿ ਜਿਸ, ਹਾਂ ਉਸ ਵਿਚਾਰ ਦੀ ਗੱਲ ਕਰਨਾ ਚਾਹੁੰਦਾ ਕਿ ਜਿਸ ਵੇਲੇ ਗੁਰੂ ਨੂੰ ਭੁਲਣਹਾਰ ਕੋਈ ਕਹੇਗਾ ਜਾਂ ਸਿੱਧ ਕਰਨ ਦੀ ਕੋਸ਼ਿਸ਼ ਕਰੇਗਾ, ਤੇ ਉਸਦੇ ਵਿੱਚ ਇਹ ਸਵਾਲ ਉੱਠੇਗਾ ਕਿ ਬਈ ਇਸ ਚੀਜ਼ ਦੀ ਕੀ ਗਾਰੰਟੀ ਹੈ ਕਿ ਗੁਰੂ ਸਾਹਿਬ ਨੇ ਬਾਣੀ ਉਚਾਰਨ ਵੇਲੇ ਕੋਈ ਭੁੱਲ ਨਹੀਂ ਕੀਤੀ, ਜਾਂ ਬਾਣੀ ਵਿੱਚ ਕੋਈ ਗਲਤ ਵਿਚਾਰ ਨੂੰ ਉਹ ਸੱਚ ਦਾ ਗਿਆਨ ਕਰਕੇ ਪੇਸ਼ ਕਰ ਗਏ ਹੋਣ। ਇਸ ਕਰਕੇ ਗੁਰੂ ਸਾਹਿਬ ਨੂੰ, ਮੈਂ ਤੁਹਾਡੀ ਇਸ ਤੁਹਾਡੇ ਪੁਆਇੰਟ ਆਫ ਵਿਊ ਨਾਲ ਪੂਰਾ ਸਹਿਮਤ ਹਾਂ ਕਿ ਗੁਰੂ ਸਾਹਿਬਾਨ ਨੂੰ ਭੁੱਲਣਹਾਰ ਦੀ ਪੋਜੀਸ਼ਨ ਵਿੱਚ ਪਾਉਣਾ ਇਹ ਇੱਕ ਬੜਾ ਵੱਡਾ ਇੱਕ ਗਲਤ ਨੋਸ਼ਨ ਹੈ, ਇਹ ਇੱਕ ਗਲਤ ਕਿਸਮ ਦਾ ਵਿਚਾਰ ਹੈ, ਜਿਸ ਦੇ ਨਾਲ ਅਲਟੀਮੇਟਲੀ ਗੱਲ ਜਿਹੜੀ ਹੈ ਉਹ ਇੱਥੇ ਹੀ ਆਏਗੀ ਕਿ ਵੀ ਇਸ ਚੀਜ਼ ਦੀ ਕੀ ਗਾਰੰਟੀ ਹੈ ਕਿ ਜੋ ਕੁਛ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਕੀਤਾ ਜਾਂ ਜੋ ਗਿਆਨ ਇਕੱਤਰ ਕਰਕੇ ਉੱਥੇ ਦਰਜ ਕੀਤਾ, ਕੀ ਪਤਾ ਉਹਦੇ ਵਿੱਚ ਕਈ ਕਿਸਮ ਦੀਆਂ ਗਲਤੀਆਂ ਕਰ ਗਏ ਹੋਣ। ਵੇਖੋ ਗੱਲ ਤੇ ਕਲੀਅਰ ਹੈ, ਉਹ ਤਾਂ ਮੂਲ ਮੰਤਰ ਵਿੱਚ ਰੱਬ ਦੀ ਪਰਿਭਾਸ਼ਾ ਹੀ ਗਲਤ ਦੇ ਗਏ ਹੋਣ ਸਾਨੂੰ, ਉੱਥੇ ਕੋਈ ਭੁੱਲ ਭੁਲੇਖਾ ਜਾਂ ਗਲਤੀ ਖਾ ਗਏ ਹੋਣ। ਸਰਦਾਰ ਹਰਦੇਵ ਜੀ ਉਹ ਤਾਂ ਕਹਿ ਰਹੇ ਨੇ, ਪਿਸ਼ੌਰਾ ਸਿੰਘ ਤੇ ਪਿਆਰ ਸਿੰਘ ਉਹ ਤਾਂ ਕਹਿ ਰਹੇ ਨੇ ਵੀ ਮੂਲ ਮੰਤਰ ਜਿਹੜਾ ਵਾ ਇਹ ਆਪਣਾ ਸਤਨਾਮ ਕਿਤੋਂ ਆਇਆ, ਇਹ ਕਰਤਾ ਪੁਰਖ ਕਿਸੇ ਨੇ ਲਿਖਿਆ ਏ ਤੇ ਅਜੂਨੀ ਕਿਸੇ ਨੇ ਲਿਖਿਆ ਏ, ਉਹ ਤਾਂ ਕਹਿ ਚੁੱਕੇ ਨੇ। ਸੋ ਇਹ ਇੱਕ ਰੁਝਾਨ ਜਿਹੜਾ ਏ, ਇਸ ਰੁਝਾਨ ਨੂੰ ਖਤਮ ਕਰਨ ਦੀ ਲੋੜ ਜਿਹੜਾ ਕਿ ਗੁਰੂ ਗ੍ਰੰਥ ਤੇ ਨਾਲ ਗੁਰੂ ਦੀ ਸ਼ਖਸੀਅਤ ਨੂੰ ਜਿੱਥੋਂ ਬਾਣੀ ਆਈ ਹੈ, ਇੱਕ ਬੰਨੇ ਕਹਿੰਦੇ ਗੁਰੂ ਬਾਣੀ ਕਹੇ ਤੇ ਉਹ ਬਾਣੀ ਕਹਿਣ ਵਾਲਾ ਭੁੱਲੜ ਹੋ ਗਿਆ,
ਆਪਣਾ ਬਿਲਕੁਲ ਬਿਲਕੁਲ ਸਰਦਾਰ ਸਾਹਿਬ ਵਿੱਚ ਫੋਨ ਆ ਰਿਹਾ ਤੁਹਾਡਾ, ਧੰਨਵਾਦ। ਆਪਣਾ ਇੱਕ ਗੱਲ ਹੋਰ ਹੈ ਸਰ, ਮੈਂ ਖਤਮ ਕਰ ਲਿਆ ਕਿਤੇ ਇਸ ਚੀਜ਼ ਦਾ ਵੀ ਸਾਨੂੰ ਖਿਆਲ ਰੱਖਣਾ ਪਏਗਾ ਕਿ ਕਿਧਰੇ ਉਹ ਬੰਨੇ ਦੇ ਨੌਜਵਾਨ ਜਿਹੜੀ ਇਹ ਗੱਲ ਕਰ ਰਹੇ ਨੇ, ਉਹ ਵੀ ਕਿਤੇ ਸਾਨੂੰ ਇਹੀ ਨਾ ਕਹਿਣ ਕਿ ਬਈ ਇਹ ਤੇ ਇੱਕ ਰਿਫੋਰਮੇਟਿਵ ਮੂਵਮੈਂਟ ਹੈ, ਅਸੀਂ ਤੇ ਰਿਫੋਰਮ ਕਰ ਰਹੇ ਹਾਂ, ਅਸੀਂ ਤੇ ਰਿਫੋਰਮੇਸ਼ਨ ਨੂੰ ਲੈ ਕੇ ਅੱਗੇ ਚੱਲ ਰਹੇ ਹਾਂ। ਇਸ ਚੀਜ਼ ਦਾ ਜ਼ਰੂਰ ਰੱਖਣਾ, ਇਸ ਚੀਜ਼ ਦਾ ਵੀ ਤੁਸੀਂ ਖਿਆਲ ਰੱਖਣਾ ਕਿ ਬਈ ਉਹ ਵੀ ਕਹਿਣ ਵੀ ਅਸੀਂ ਵੀ ਅਜੇ ਸਿੱਖੀ ਦੀ ਗੱਲ ਪੂਰੀ ਨਹੀਂ ਹੋਈ ਜਿਹੜੀ ਗੁਰਦਿੱਤ ਸਿੰਘ ਜਾਂ ਗੁਰਮੁਖ ਸਿੰਘ ਜੀ ਨੇ ਸ਼ੁਰੂ ਕੀਤੀ ਸੀ, ਅਸੀਂ ਹੁਣ ਪੂਰੀ ਕਰ ਰਹੇ ਹਾਂ, ਅਸੀਂ ਰਿਫੋਰਮ ਕਰ ਰਹੇ ਹਾਂ, ਇਟ ਇਜ਼ ਅ ਕੰਟੀਨਿਊਸ ਪ੍ਰੋਸੈਸ। ਠੀਕ ਹੈ, ਤੁਸੀਂ ਹੁਣ ਮੇਰਾ ਇਹਦੀ ਬੇਨਤੀ ਕਰਕੇ, ਹਾਂਜੀ ਇਹਦਾ ਜਵਾਬ ਸੁਣ ਲਿਓ। ਰਿਫੋਰਮ ਤੁਸੀਂ ਜਿਹੜਾ ਆਪਣਾ ਰਿਫੋਰਮ ਦੀ ਜਿਹੜੀ ਗੱਲ ਕੀਤੀ ਹੈ ਨਾ, ਰਿਫੋਰਮ ਚਾਹੀਦਾ ਹੈ ਕਰੋ, ਪਰ ਉਹ ਜਿਹੜਾ ਰਿਫੋਰਮੇਬਲ ਆ, ਜਿੱਥੇ ਰਿਫੋਰਮ ਹੋਣੀ ਚਾਹੀਦੀ ਉੱਥੇ ਰਿਫੋਰਮ ਕਰੋ। ਗੁਰੂ ਬਿਯੋਂਡ ਆਫ ਰਿਫੋਰਮ, ਜਿਹੜਾ ਇਹ ਤੁਹਾਡੇ ਰਿਫੋਰਮ ਦੇ ਪ੍ਰੋਸੈਸ ਤੋਂ ਬਾਹਰ ਹੈ। ਗੁਰੂ ਤੇ ਗੁਰੂ ਨੂੰ ਗੁਰੂ ਨੂੰ ਰਿਫੋਰਮ ਗੁਰੂ ਆਪਣੀ ਰਿਫੋਰਮੇਸ਼ਨ ਕਰ ਰਹੇ ਹਾਂ, ਗੁਰੂ ਦੀ ਅੰਡਰਸਟੈਂਡਿੰਗ ਵਿੱਚ ਅਸੀਂ ਆਪਣੇ ਆਪ ਨੂੰ ਰਿਫੋਰਮ ਕਰ ਰਹੇ ਹਾਂ। ਗੁਰੂ ਤੁਸੀਂ ਇਹ ਕਹੋ ਨਾ ਵੀ ਤੁਸੀਂ ਬਾਣੀ ਪੜ੍ਹ ਰਹੇ ਜੇ, ਤੁਸੀਂ ਇਹ ਕਹੋ ਵੀ ਬਾਣੀ ਰਾਹੀਂ ਆਪਣੇ ਆਪ ਨੂੰ ਪੜ੍ਹ ਰਹੇ ਜੇ। ਗੁਰੂ ਤੁਸੀਂ ਤੁਸੀਂ ਗ੍ਰੰਥ, ਗੁਰੂ ਗ੍ਰੰਥ ਨਹੀਂ ਪੜ੍ਹ ਰਹੇ, ਗੁਰੂ ਗ੍ਰੰਥ ਰਾਹੀਂ ਆਪਣੇ ਆਪ ਨੂੰ ਪੜ੍ਹ ਰਹੇ ਜੇ। ਅਸੀਂ ਮਤਲਬ ਮਸਲਾ ਸਿਰਫ ਇੱਕ ਆਪਣੇ ਐਂਗਲ ਨੂੰ ਸਮਝਣ ਦਾ ਹੈ ਵੀ ਮੈਂ ਕਰ ਕੀ ਰਿਹਾ ਵਾਂ। ਹਾਂਜੀ ਹਾਂਜੀ, ਸੋ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਠੀਕ ਹੈ, ਠੀਕ ਹੈ ਸਰ, ਠੀਕ, ਓਕੇ, ਥੈਂਕ ਯੂ, ਥੈਂਕ ਯੂ ਸੋ ਮਚ। ਇਹ ਸਨ ਸਰਦਾਰ ਹਰਦੇਵ ਸਿੰਘ ਜੰਮੂ, ਜਿਨ੍ਹਾਂ ਨੇ ਕਿ ਆਪ ਵੀ ਇਸ ਵਿਸ਼ੇ 'ਤੇ ਇੱਕ ਵੀਡੀਓ ਛੋਟੀ ਜਿਹੀ ਪਾਈ ਸੀ, ਅਤੇ ਨੁਕਤਾ ਵੀ ਇਹਨਾਂ ਨੇ ਉਸ ਵੀਡੀਓ ਦੇ ਵਿੱਚ ਸੋਹਣਾ ਜਿਹੜਾ ਚੱਕਿਆ ਸੀ ਵੀ ਗੁਰੂ ਨੂੰ ਜਿਹੜਾ ਇਹ ਕਹਿ ਰਹੇ ਨੇ ਭੁੱਲਣਹਾਰ, ਅਤੇ ਇਹ ਬਿਲਕੁਲ ਗਲਤ ਆ। ਅਤੇ ਨਾਲ ਜਿਹੜਾ ਉਹਨਾਂ ਨੇ ਅਗਲੀ ਗੱਲ ਕੀਤੀ ਵੀ ਕਿਤੇ ਜਿਹੜੀ ਕਿ ਮੇਰੀ ਗੱਲ ਨੂੰ, ਜੋ ਮੈਂ ਪਹਿਲਾਂ ਕਹਿ ਗਿਆ ਹੈ ਵੀ ਰਿਫੋਰਮ ਔਨਗੋਇੰਗ ਹੈ, ਅਤੇ ਅਗਲਾ ਜਿਹੜਾ ਇਹਨਾਂ ਦਾ ਪੁਆਇੰਟ ਸੀ ਵੀ ਕਿਤੇ ਉਹ ਵੀ ਇਹ ਨਾ ਕਹਿਣ ਵੀ ਰਿਫੋਰਮ ਹੈ, ਪਰ ਮੈਨੂੰ ਲੱਗਦਾ ਵੀ ਇਹਨਾਂ ਨੇ ਮੇਰੀ ਅੱਧੀ ਗੱਲ ਸੁਣੀ ਨਹੀਂ। ਰਿਫੋਰਮ ਔਨਗੋਇੰਗ ਹੈ, ਰਿਫੋਰਮ ਹੁੰਦਾ ਰਹਿੰਦਾ ਹੈ, ਇਹ ਔਨਗੋਇੰਗ ਪ੍ਰੋਸੈਸ ਹੈ, ਪਰ ਹੁੰਦਾ ਕਿਸੇ ਆਧਾਰ 'ਤੇ ਹੈ। ਪਰ ਜਦੋਂ ਆਧਾਰ ਹੀ ਰਿਫੋਰਮ ਦੇ ਅਧੀਨ ਆ ਜੇ, ਫਿਰ ਕਿਸ ਰਿਫੋਰਮ ਦੀ ਗੱਲ ਕਰਦੇ ਜੇ? ਫਿਰ ਰਿਫੋਰਮ ਨਹੀਂ ਹੈ, ਫਿਰ ਰੈਬਿਲੀਅਨ, ਫਿਰ ਰੈਬਲ ਹੈ, ਬਗਾਵਤ ਹੈ। ਸੋ ਇਹ ਗੁਰੂ ਨੂੰ ਭੁੱਲਣ ਕਹਿਣਾ, ਜਿਹੜਾ ਤੁਹਾਨੂੰ ਰਿਫੋਰਮ ਕਰਦਾ ਭੁੱਲੇ ਸਿੱਖ ਗੁਰੂ ਸਮਝਾਵੇ, ਵੀ ਸਿੱਖ ਭੁੱਲਦਾ ਹੈ ਅਤੇ ਗੁਰੂ ਰਿਫੋਰਮ ਕਰਦਾ ਹੈ, ਇੱਦਾਂ ਤਾਂ ਨਹੀਂ ਹੈ ਵੀ ਗੁਰੂ ਭੁੱਲੇ ਤਾਂ ਸਿੱਖ ਸਮਝਾਵੇ। ਜੇ ਇੱਦਾਂ ਦਾ ਬਚਨ ਹੈ ਜਾਂ ਬਚਿੱਤਰ ਨਾਟਕ ਵਾਂਗੂ ਕਿਤੇ ਲਿਖਿਆ ਵੀ ਮੇਰੀ ਭੁੱਲ ਚੁੱਕ ਸੁਧਾਰ ਲਿਓ, ਤਾਂ ਇਹਦਾ ਮਤਲਬ ਹੈ ਵੀ ਉਹ ਰਿਫੋਰਮ ਅਧੀਨ ਹੈ। ਜਿੱਥੇ ਰਿਫੋਰਮ ਕਰਨ ਦੀ ਲੋੜ ਪਈ ਨਾ, ਅਤੇ ਜਿਹੜਾ ਕੀਤਾ ਗੁਰੂ ਨੇ ਰਿਫੋਰਮ ਗੁਰਬਾਣੀ ਲਿਖ ਕੇ, ਉੱਥੇ ਲਿਖ ਦਿੱਤਾ ਪਿੱਛੇ ਸ਼ੁੱਧ ਕੀਚੇ ਕਹਿਣ ਲੱਗਾ ਜੀ, ਜਿਹੜਾ ਸ਼ੁੱਧ ਕੀਚੇ, ਮਤਲਬ ਇਹ ਸ਼ੁੱਧ ਕੀਚੇ ਲਿਖਣ ਦਾ ਅਧਿਕਾਰ ਵੀ ਗੁਰੂ ਨੂੰ ਸੀ, ਸ਼ੁੱਧ ਕੀਚੇ ਲਿਖਣ ਦਾ ਅਧਿਕਾਰ ਕਿਸੇ ਹੋਰ ਨੂੰ ਨਹੀਂ ਸੀ, ਕਿਉਂਕਿ ਗੁਰੂ ਸਾਹਿਬ ਬਾਣੀ ਲਿਖਵਾਉਂਦੇ ਸਨ ਨਾ, ਭਾਈ ਗੁਰਦਾਸ ਜੀ ਬੈਠੇ ਸਨ, ਬਾਣੀ ਲਿਖਵਾ ਰਹੇ ਸਨ, ਪੋਥੀਆਂ ਇਹ ਗਾਂ ਦੀ ਗਾਂ ਉਤਾਰੇ ਹੋਏ ਨੇ। ਹਾਂਜੀ, ਸੋ ਗੁਰੂ ਦੀ ਨਿਗਾਹ ਰਾਹੀਂ ਜਿਹੜੀ ਚੀਜ਼ ਲੰਘੀ, ਵੇਖਿਆ ਵੀ ਨਹੀਂ ਆ ਗੱਲ ਅਜੇ ਠੀਕ ਕਰਨ ਵਾਲੀ ਹੈ, ਗੁਰੂ ਨੇ ਠੀਕ ਕਰਕੇ ਸ਼ੁੱਧ ਕੀਚੇ ਲਿਖ ਦਿੱਤਾ, ਵੀ ਕੋਈ ਇਹ ਨਾ ਕਹਿ ਦੇ ਵੀ ਖਣੀ ਰਹਿ ਗਿਆ ਕੁਛ ਇਹਦੇ 'ਚ ਰਿਫੋਰਮ ਕਰਨ ਵਾਲਾ, ਸਟੈਂਪ ਲਾਤੀ ਨਾ। ਸੋ ਜਿਹੜੀ ਰਿਫੋਰਮ ਦੀ ਮੂਵਮੈਂਟ ਦੇ ਆਧਾਰ 'ਤੇ ਜਿਹੜਾ ਸਾਡੇ ਗੁਰੂ ਨੇ ਸਾਨੂੰ ਦਿੱਤਾ, ਉਹਦੇ ਆਧਾਰ 'ਤੇ ਜੋ ਅਸੀਂ
ਗਾਂਹ ਵਧਣਾ ਸੀ, ਉੱਧਰ ਤਾਂ ਅਸੀਂ ਗਏ ਨਹੀਂ, ਅਸੀਂ ਸਗੋਂ ਗੁਰੂ ਵਾਲੇ ਬੰਨੇ ਹੋ ਗਏ। ਸੋ ਮੈਂ ਇਹਨਾਂ ਦਾ ਇੱਕ ਕਮੈਂਟ ਹੋਰ ਪੜ੍ਹਨਾ, ਉਹ ਮੈਂ ਜਿਹੜੀ ਕਰਦਾ ਸੀ ਅੱਧੇ ਮਿੰਟ 'ਚ ਮੁਕਾ ਦੇਣੀ ਹੈ। ਉਹਦੇ ਵਿੱਚ ਦੇਖੋ ਗੀਤ ਕਿਸੇ ਦਾ, ਜਿਨ੍ਹਾਂ ਨੇ ਜਾਨਾਂ ਵਾਰੀਆਂ, ਇਹਨਾਂ ਨੇ ਆਪਣੀਆਂ ਮੂਹਰੇ ਲਾਈਆਂ ਫੋਟੋਆਂ, ਹੁਣ ਉਹਨੂੰ ਦੇਖ ਕੇ ਬੰਦੇ ਫੈਸਲਾ ਕਰਨ ਕਿ ਦੱਸਣਾ ਕੀ ਚਾਹ ਰਹੇ ਹੈ, ਕਾਪੀਰਾਈਟ ਕਿਸੇ ਦੀ ਹੈ। ਨਹੀਂ ਮੈਂ ਉਹ ਇਹੋ ਜਿਹੇ ਨਾਲ ਕੀ ਗੱਲ ਕਰਾਂਗੇ, ਕੀ ਇਹਨਾਂ ਨੂੰ ਬੋਲਾਂ, ਕਦੇ ਆਪਣੀ ਫੋਟੋ ਲਾ ਦੇਣੇ, ਮਾਈਕ ਪੰਜ ਸੱਤ ਮਾਈਕ ਪਾਏ ਆ ਬੀਬੀਸੀ ਦਾ, ਪਤਾ ਨਹੀਂ ਆਉਣਾ ਚਾਹੁੰਦਾ ਸੀ। ਤੁਸੀਂ ਵੇਖੋ ਵੀ ਉਹ ਜਿਹੜੇ ਮਾਈਕਾਂ ਵਾਲੀ ਫੋਟੋ ਆ, ਉਹਦਾ ਕੁਛ ਵੀ ਨਹੀਂ ਆ, ਤੇ ਹੁਣ ਦੇਖੋਗੇ ਨਾ ਭਾਈ ਲਾ ਕੇ ਫੋਟੋ ਇਹਨਾਂ ਨੇ ਲਾਈ ਹੈ। ਹਾਂਜੀ ਤੁਸੀਂ ਦੇਖੋ ਬੰਦੇ ਦੀ ਮਾਨਸਿਕਤਾ ਨਹੀਂ ਝਲਕ ਰਹੀ ਵੀ ਇੱਕ ਬੰਦਾ ਬੀਬੀਸੀ ਦਾ ਮਾਈਕ ਹੈ, ਇੱਧਰੋਂ CNN ਦਾ ਮਾਈਕ ਚੱਕਿਆ ਏ, ਇੱਕ ਬੰਦਾ ਕਿੰਨਾ ਆਪਣੇ ਪੱਬਾਂ ਭਾਰ ਹੋਇਆ ਫਿਰਦਾ ਏ ਵੀ ਮੈਂ ਲੋਕਾਂ ਤੱਕ ਜਾਵਾਂ, ਇਹ ਦਿਖਾਵਾਂ ਵੀ ਵੇਖੋ ਦੁਨੀਆਂ ਦੇ ਬੜੇ ਬੜੇ ਚੈਨਲ ਮੇਰੇ ਕੋਲ ਨਿਊਜ਼ੀਲੈਂਡ ਦੀ ਧਰਤੀ ਤੇ ਪਹੁੰਚੇ ਨੇ। ਅੱਜ ਵੀਡੀਓ ਕਿਸੇ ਨੇ ਭੇਜੀ ਹੈ ਤੇ ਉੱਪਰ ਕੀ ਲਿਖ ਰਿਹਾ, ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਫੂਕ ਪੂਰੀ ਭਰਤੀ। ਅੱਛਾ ਤਹਿ ਦਿਲੋਂ ਧੰਨਵਾਦ, ਹਾਂਜੀ ਸ਼ਹੀਦ ਹੈ ਨਾ, ਜਿੰਦਾ ਸ਼ਹੀਦ ਆ ਇਹ। ਚਲੋ ਅੱਗੇ ਵਧੀਏ, ਹਾਂਜੀ ਆਹੋ ਅਗਲਾ ਕਮੈਂਟ ਇਹਨਾਂ ਦਾ, ਆ ਤਾਂ ਇੱਕ ਤਾਂ ਆਹ ਫੁਕਰਾ ਡਰਾਉਂਦਾ ਬਹੁਤ ਆ, ਨਾ ਭਾਈ ਇਹ ਜ਼ੁਲਮ ਅਸੀਂ ਨਹੀਂ ਕਰਦੇ, ਅਸੀਂ ਡਰਾਉਂਦੇ ਨਹੀਂ, ਹੁਣ ਤੈਨੂੰ ਡਰ ਸਤਾ ਰਿਹਾ ਹੈ, ਕਾਰਨ ਹੈ ਸੋ ਡਰੇ ਜੋ ਪਾਪ ਕਮਾਉਂਦਾ। ਅੱਛਾ ਜਿਹੜਾ ਆ ਫੋਟੋ ਪਾ ਕੇ ਕੀਤਾ? ਹਾਂਜੀ ਫੋਟੋ ਪਾਈ ਹੈ, ਇੱਕ ਮਿੰਟ, ਇਹ ਮੇਰੀ ਓਰੀਜਨਲ ਫੋਟੋ ਹੈ। ਆ ਤੁਹਾਡੀ ਓਰੀਜਨਲ ਫੋਟੋ ਹੈ? ਹਾਂਜੀ। ਇਹ ਇਹੋ ਜਿਹੇ ਨੂੰ ਕੋਈ ਮੰਗ ਖਾਣਾ ਕਹੂਗਾ? ਨਹੀਂ ਉਹ ਮੈਂ ਹੁਣ ਪੁੱਛਣਾ ਇਹਨਾਂ ਨਾ, ਮੈਂ ਪੁੱਛ ਰਿਹਾ ਉੱਧਰ ਹੀ ਆ ਰਿਹਾ ਵੀ ਹੁਣ ਦੱਸੋ ਵੀ ਫੁਕਰਾ ਕੌਣ ਆ। ਆ ਵੇਖੋ ਜੀ ਇਹਦੀ ਜਾ ਕੇ ਪ੍ਰੋਫਾਈਲ ਤੇ ਪਿਕਚਰ ਜ਼ਰੂਰ ਦੇਖਿਓ, ਹੁਣ ਦੇਖ ਲਿਓ ਵੀ ਫੁਕਰਾ ਕੌਣ ਆ। ਵਿੱਚ ਫੋਨ ਇੱਕ ਆ ਰਿਹਾ, ਆਪਾਂ ਲੈਂਦੇ ਹਾਂ ਫੋਨ ਇੱਕ ਵਿੱਚ ਆ ਰਿਹਾ, ਆਪਾਂ ਨੂੰ ਪੁੱਛਦੇ ਹਾਂ ਕੌਣ? ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕੌਣ ਬੋਲਦੇ ਜੀ ਤੁਸੀਂ? ਹੈਲੋ, ਲੱਗਦਾ ਫੋਨ ਕੱਟਿਆ ਗਿਆ। ਅੱਛਾ ਆ ਤਾਂ ਇੱਕ ਤਾਂ ਆ ਫੁਕਰਾ ਡਰਾਉਂਦਾ ਬਹੁਤ ਆ, ਹੁਣ ਫੁਕਰਾ ਕੌਣ ਆ? ਇੱਕ ਬੰਦਾ ਆ ਜਿਹੜੀ ਵਰਦੀ ਆ ਨਾ, ਯੂ ਹੈਵ ਟੂ ਅਰਨ ਇਟ, ਯੈਸ ਕਮਾਉਣੀ ਪੈਂਦੀ ਆ ਤੁਹਾਨੂੰ, ਚੀਕਾਂ ਨਿਕਲ ਜਾਂਦੀਆਂ ਨੇ। ਜਦੋਂ ਆਰਮੀ ਜੁਆਇਨ ਕੀਤੀ ਸੀ ਮੈਂ, 125 ਬੰਦੇ ਸੀ ਜਿਹਦੇ ਵਿੱਚੋਂ 70 ਰਹਿ ਗਏ ਸਾਂ ਅਸੀਂ। ਬ੍ਰਿਟਿਸ਼ ਆਰਮੀ ਇਜ਼ ਵਨ ਆਫ ਦੀ ਬੈਸਟ ਆਰਮੀ ਇਨ ਦੀ ਵਰਲਡ, ਅਤੇ ਜਦੋਂ ਇਹਦੀ ਟ੍ਰੇਨਿੰਗ ਦੇ ਪ੍ਰੋਸੈਸ 'ਚੋਂ ਤੁਸੀਂ ਲੰਘਦੇ ਜੇ ਨਾ, ਉਹ ਐਂ ਜਿੱਦਾਂ ਤੁਸੀਂ ਸੂਈ ਦੇ ਨੱਕੇ ਥਾਣੀ ਲੰਘਣਾ ਹੁੰਦਾ ਹੈ। ਆਹ ਜਿਹੜੀ ਵਰਦੀ ਹੈ ਨਾ ਕਾਕਾ ਜੀ, ਜਿਹੜੀ ਤੁਸੀਂ ਲਾਈ ਆ ਨਾ, ਇਹ ਵਰਦੀ ਕਮਾਈ ਆ ਮੈਂ, ਇਹ ਮੈਂ ਕਿਸੇ ਮਾਈਕ ਦੀ ਫੋਟੋ ਕੱਟ ਕੇ ਕਿਸੇ ਤੋਂ ਉਧਾਰੀ ਮੰਗ ਕੇ ਨਹੀਂ ਪਾਈ, ਇਹ ਕਮਾਈ ਹੋਈ ਵਰਦੀ ਹੈ। ਹਾਂ ਫਿਰ ਇਹ ਕਿਹੜਾ ਫੁਕਰਾ ਲੇਬਲ ਲੱਥ ਜਾਣਾ ਵਾ, ਲੱਗਦਾ ਆਪਣੀ ਔਕਾਤ ਚੰਗੀ ਤਰ੍ਹਾਂ ਦਿਖਾ ਕੇ ਡੂ, ਔਕਾਤ ਕੌਣ ਦਿਖਾ ਰਿਹਾ? ਅਸੀਂ ਤੇ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਨੂੰ ਉਚਾਰਨ ਵਾਲੇ, ਉਹਨਾਂ ਦੀ ਸ਼ਖਸੀਅਤ ਵਾਸਤੇ ਲੜ ਰਹੇ ਹਾਂ, ਉਹਨਾਂ ਦੀ ਜਿਹੜਾ ਤੂੰ ਕਮਲ ਕੁੱਟਿਆ ਏ, ਅਸੀਂ ਤਾਂ ਤੇਰੀਆਂ ਕਮਲੀਆਂ ਜਿਹੜੀਆਂ ਲੋਕਾਂ ਦੇ ਤੇ ਲੈ ਕੇ ਜਾ ਰਹੇ, ਹੁਣ ਦੱਸਣਾ ਵੀ ਔਕਾਤ ਕੌਣ ਦਿਖਾ ਰਿਹਾ ਏ। ਆਂਦਾ ਓਏ ਚਿੱਚੜੋ, ਤੁਹਾਡੀ ਜਦੋਂ ਤੁਹਾਡੀ ਪ੍ਰੋਫੈਸਰ ਦਰਸ਼ਨ ਸਿੰਘ ਰੂਪੀ ਮੱਝ ਮਰ ਗਈ, ਫਿਰ ਕੀ ਕਰੋਗੇ? ਇਹ ਕਿਹੜੇ ਸਕੂਲ ਪੜ੍ਹਿਆ ਹੁਣ ਮੈਨੂੰ ਦੱਸੋ ਸਹੀ ਨਾ, ਪੜ੍ਹਿਆ ਕਿੱਥੇ ਹੋਣਾ? ਨਹੀਂ ਮੈਂ ਆਈ ਹੈਵ ਟੂ ਆਸਕ, ਕਿੱਥੇ ਪੜ੍ਹਿਆ ਤੂੰ? ਸਕੂਲ ਦਾ ਨਾਮ ਦੱਸ ਦੇ ਘੱਟੋ ਘੱਟ, ਨਾਮ ਨਾ ਦੱਸੀ ਸਕੂਲ ਦੀ ਬੇਇੱਜ਼ਤੀ ਹੋ ਜਾਣੀ। ਨਹੀਂ ਮੇਰੀ ਗੱਲ ਸੁਣੋ, ਹੁਣ ਆਪਾਂ ਇਹਨਾਂ ਦੇ ਇਸੇ ਗੱਲ 'ਤੇ ਵਿਚਾਰ ਕਰਨੀ ਹੈ ਵੀ ਚਿੱਚੜੋ, ਤੁਹਾਡੀ ਪ੍ਰੋਫੈਸਰ ਦਰਸ਼ਨ ਸਿੰਘ ਰੂਪੀ ਮੱਝ ਮਰ ਗਈ ਤਾਂ ਫਿਰ ਕੀ ਕਰੋਗੇ? ਇਹਨੂੰ ਬੇਵਕੂਫ ਨੂੰ ਇਹ ਨਹੀਂ ਪਤਾ ਵੀ ਮੱਝ ਜਿਹੜੀ ਹੈ ਨਾ ਉਹ ਕੱਟੇ ਵੱਛੇ ਵੀ ਦਿੰਦੀ ਹੈ, ਮੱਝ ਨਹੀਂ ਮਰਦੀ, ਕਿਉਂਕਿ ਮੱਝ ਦੀ ਜਨਰੇਸ਼ਨ ਹਮੇਸ਼ਾ ਜੀਦੀ ਰਹਿੰਦੀ ਹੈ। ਹੁਣ ਮੈਂ ਤੈਨੂੰ ਪੁੱਛਦਾ ਵੀ ਜੇ ਹਰਨੇਕ ਰੂਪੀ ਸੰਡਾ ਮਰ ਗਿਆ, ਇਹਦੇ ਚਿੱਚੜ ਕੀ ਕਰਨਗੇ? ਇਹ ਸੰਡਾ ਵਾ ਨਾ, ਹਾਂਜੀ, ਜੇ ਸੰਡਾ ਮਰ ਗਿਆ
ਤੇ ਇਹਦੇ ਚਿੱਚੜ ਜਿਹੜੇ ਹਾਂਜੀ ਭਾਜੀ, ਵਾਹ ਭਾਜੀ, ਦੂਜੇ ਜਿਹੜੇ ਪ੍ਰੋਗਰਾਮ ਕਰਦੇ ਨੇ ਨਾ, ਭਾਜੀ ਨੇ ਬੜੀ ਕਮਾਲ ਦੀ ਗੱਲ ਕਹੀ ਸੀ। ਚਲੋ ਆਪਾਂ ਨੂੰ ਮਜਬੂਰੀ ਚੋਂ ਲਫ਼ਜ਼ ਵਰਤਣੇ ਪੈਂਦੇ ਆ ਕਿਉਂਕਿ ਇਹੋ ਜਿਹੇ ਨੇ, ਇਹ ਮਾਨਸਿਕ ਰੋਗੀ ਲੱਗਦਾ ਉਹਨੂੰ ਜਮਾਂ। ਦੇਖੋ ਗੱਲ ਮੈਂ ਉਹ ਕਹਿ ਦਿੱਤਾ ਪਹਿਲਾਂ ਹੀ, ਉਹ ਆਪਣਾ ਇੱਕ ਪ੍ਰਚਾਰਕ ਭਾਈ ਦੀ ਗੱਲ ਜਿਹੜੀ ਉਹਨੇ ਬੜੀ ਸੋਹਣੀ ਆਪਣੇ ਵੱਲੋਂ ਐਡਵਾਈਸ ਦਿੱਤੀ ਹੈ ਵੀ ਸੂਰ ਲਿਬੜਿਆ ਏ ਹਾਂਜੀ, ਪਰ ਹੁਣ ਹਾਥੀ ਦੀ ਹੋਂਦ ਤੇ ਖਤਰਾ ਏ, ਹਾਥੀ ਨੂੰ ਉਸ ਲਿਬੜੇ ਸੂਰ ਨੂੰ ਸੁੱਟਣਾ ਪੈਣਾ ਏ। ਜਦੋਂ ਕਿਸੇ ਨੂੰ ਚਿੱਕੜ ਚੋਂ ਕੱਢਣਾ ਨਾ ਹਾਂਜੀ, ਇਹ ਨਹੀਂ ਵੇਖੀਦਾ ਵੀ ਕੱਪੜੇ ਚਿੱਟੇ ਪਾਏ ਨੇ, ਕੱਢਣਾ ਪੈਂਦਾ ਫਿਰ ਤੁਹਾਨੂੰ। ਹੁਣ ਇਹ ਚਿੱਕੜ ਦੇ ਵਿੱਚ ਜਿੱਥੇ ਵੜਿਆ ਨਾ, ਇਹ ਅਸਲ ਦੇ ਵਿੱਚ ਨਾ ਡੁੱਬਦਾ ਏ ਅਤੇ ਨਾ ਨਿਕਲਦਾ ਏ। ਅਸੀਂ ਇਹਨੂੰ ਦੋਵੇਂ ਮੌਕੇ ਦੇ ਰਹੇ ਹਾਂ ਵੀ ਜਾਂ ਨਿਕਲਿਆ ਅਤੇ ਜਾਂ ਡੁੱਬ ਜਾ। ਅਸੀਂ ਆਹਨੇ ਜਾਂ ਆਪਣੇ ਸ਼ਬਦ ਵਾਪਸ ਲੈ ਲਾ ਜੋ ਤੂੰ ਬੋਲਿਆ ਹੈ, ਨਹੀਂ ਤਾਂ ਫਿਰ ਜਿਹੜਾ ਆਮ ਲੋਕਾਂ ਤੱਕ ਤੇਰੀ ਅਸ਼ਲੀਅਤ ਜਿਹੜੀ ਪਹੁੰਚਾ ਕੇ ਛੱਡਾਂਗੇ ਕਾਕਾ। ਮੈਨੂੰ ਨਹੀਂ ਪਤਾ ਵੀ ਤੂੰ ਕਿੱਡਾ ਕੁ ਬਦਮਾਸ਼ ਹੈ, ਤੁਹਾਡੇ ਇਸੇ ਪੰਗਾ ਜਿਹੜਾ ਨਾ, ਇਸੇ ਸੈਂਟੈਂਸ ਦੇ ਉੱਪਰ ਨਾ ਜਿਹੜਾ ਤੂੰ ਕਿਹਾ ਜਾਂ ਆਪਣਾ ਸ਼ਬਦ ਵਾਪਸ ਲੈ ਲੈ, ਅੱਧਾ ਘੰਟਾ ਬੋਲਣਾ ਇਹਨੇ, ਕੋਈ ਚੀਜ਼ ਲਾ ਕੇ ਨਾ। ਅਤੇ ਫੋਟੋਆਂ ਮੈਂ ਹੋਰ ਭੇਜ ਦਿੰਦਾ, ਪਰ ਕਿਸੇ ਫੋਟੋ ਨੂੰ ਐਡਿਟ ਕਰਕੇ ਮਾਈਕ ਲਾ ਕੇ ਜਾਂ ਚਿੱਟੀ ਪੱਗ ਬੰਨ੍ਹ ਕੇ ਅਤੇ ਭਾਈ ਰਣਜੀਤ ਸਿੰਘ ਦਾ ਕਹਿ ਕੇ ਲਓ ਜੀ ਹੁਣ ਮੈਂ ਚਿੱਟੀ ਪੱਗ ਬੰਨ੍ਹ ਲਈ ਹੈ, ਇੱਦਾਂ ਦੀਆਂ ਫੁਕਰੀਆਂ ਨਹੀਂ ਵੱਜੀਆਂ ਤੈਨੂੰ ਕਿਤੇ ਮਿਲਣਗੀਆਂ। ਕਾਕਾ ਜੀ, ਬੰਦੇ ਬਣੋ, ਬੰਦੇ ਦੇ ਪੁੱਤ ਬਣੋ, ਬੰਦੇ ਨਾ ਬਣੋ, ਬੰਦੇ ਦੇ ਪੁੱਤ ਬਣੋ, ਇੱਦਾਂ ਦੀਆਂ ਬੇਵਕੂਫੀਆਂ ਮਾਰਨੀਆਂ ਛੱਡ ਦਿਓ। ਥੱਲੇ ਲਿਖਿਆ ਗੁਰਪ੍ਰੀਤ ਕੈਲੀਫੋਰਨੀਆ ਦੇ, ਪ੍ਰਭ ਦੀ 'ਚ ਕੋਈ ਫਰਕ ਨਹੀਂ, ਕਿਸੇ ਜੰਗਲ ਸਿੰਘ ਹੈ ਮੈਨੂੰ ਲੱਗਦਾ ਕੋਈ। ਵੇਖੋ ਵੀ ਕੈਲੀਫੋਰਨੀਆ ਕੌਣ ਆ ਅੱਜ, ਗੁਰਪ੍ਰੀਤ ਕੈਲੀਫੋਰਨੀਆ ਦੀ ਗੱਲ ਕਰਦੇ, ਕੌਣ ਆ ਉਹ ਚਿੱਚੜ, ਇਹਦਾ ਪੈਦਾ ਕੀਤਾ ਹੈ ਹਾਂਜੀ, ਇਸ ਬੇਵਕੂਫ ਦਾ, ਜਾਹਿਲ ਦਾ ਪੈਦਾ ਕੀਤਾ ਆ, ਇਹ ਕੀ ਚਵਲਾ ਮਾਰਦਾ ਹੈ ਰੇਡੀਓ ਤੋਂ, ਆ ਜਾ ਮੇਰੇ ਤੋਂ ਫਾਈਲ ਹੈਗੀ ਹੈ ਇਹਦੇ ਕੋਲ, ਕੁਛ ਕੀ ਸੀ ਇਹਦੇ ਕੋਲ, ਇਹਨੇ ਚਵਲਾ ਮਾਰੀਆਂ, ਅਗਲਾ ਚਲਾ ਗਿਆ, ਉਹ ਵੀ ਇਹਦੇ ਅਰਗਿਆ ਚਵਲਿਆ, ਉਹ ਜਾ ਵੜਿਆ ਅਤੇ ਬਾਅਦ 'ਚ ਗੁਰਦੁਆਰੇ ਤੋਂ ਬਾਹਰ ਨਹੀਂ ਨਿਕਲੇ, ਅੰਦਰ ਨੂੰ ਭੱਜੇ। ਜਿਵੇਂ ਆਪਣਾ ਮੇਰੀ ਪੀਰੀ ਗੁਰਦੁਆਰੇ ਜਦੋਂ ਪ੍ਰੋਗਰਾਮ ਰੱਖਿਆ ਸੀ ਇੱਥੇ ਆਪਾਂ, ਇੱਥੇ 250 ਦੇ ਉੱਪਰ ਬੰਦਾ ਪਹੁੰਚਿਆ ਸੀ, ਅਤੇ 250 ਦੇ ਲਾਗੇ ਬੰਦਾ ਆਇਆ ਸੀ, ਇਹ ਪੁੱਛ ਲਿਓ ਆਪਣੇ ਯਾਰਾਂ ਨੂੰ, ਅਤੇ ਉਹ ਸੂਰਮੇ ਸਨ, ਉਹ ਵੀ ਸਰਪੰਚ ਵਰਗੇ ਸੂਰਮੇ ਸਨ, ਕਰਦੇ ਕੀ ਸਨ, ਗੇਟ ਫੜ ਕੇ ਅਤੇ ਖੁੱਲ੍ਹਦਾ ਗੇਟ ਅੰਦਰ ਨੂੰ ਆ, ਹਾਂਜੀ ਉਹ ਬਾਹਰ ਨੂੰ ਖਿੱਚੀ ਜਾਂਦੇ ਸਨ ਵੀ ਖੁੱਲ੍ਹ ਨਾ ਜਾਵੇ ਕਿਤੇ, ਇੱਦਾਂ ਦਾ ਕੰਮ ਇਹਨਾਂ ਦਾ ਸੀ। ਉਹ ਬੰਦਾ ਉੱਥੇ ਪਹੁੰਚ ਗਿਆ ਅਤੇ ਇਹਨੇ ਇਸ ਬੰਦੇ ਨੇ ਉਹਨੂੰ ਹਵਾ ਦਿੱਤੀ, ਪਹਿਲਾ ਟੂਰ ਸੀ ਉਹਦਾ ਨਿਊਜ਼ੀਲੈਂਡ ਦਾ, ਉਹ ਜੀ ਗੁੰਡਾ ਬਣ ਗਿਆ ਉਹਨਾਂ ਦਾ ਟਕਸਾਲੀਆਂ ਦਾ, ਜਿੱਥੇ ਕੋਈ ਪ੍ਰੋਗਰਾਮ ਆਉਣਾ ਅਤੇ ਉਹ ਗੁੰਡੇ ਨੂੰ ਬੁਲਾ ਲੈਣਾ ਉਹਨਾਂ ਨਾਲ ਹੀ, ਇਹ ਗੁੰਡਾ ਬਣਾਉਣ ਵਾਲਾ ਉਹਨੂੰ, ਮੈਨੂੰ ਨਹੀਂ ਲੱਗਦਾ ਵੀ ਕਿਉਂ ਹਵਾ ਦਿੱਤੀ ਇਹਨੇ, ਮੈਨੂੰ ਲੱਗਦਾ ਵੀ ਇਹ ਦੋਵਾਂ ਨੇ ਆਉਂਦੇ ਨਾ, ਯੂ ਸਕਰੈਚ ਮਾਈ ਬੈਕ ਆਈ ਸਕਰੈਚ ਯੂਅਰ ਬੈਕ, ਹਾਂਜੀ ਵੀ ਤੂੰ ਮੇਰੇ ਪਿੰਡੇ 'ਚ ਖੁਰਕੀ ਜਾਂਦਾ ਮੈਂ ਤੇਰੇ 'ਚ ਖੁਰਕੀ ਜਾਂਦਾ, ਉਹ ਹਿਸਾਬ ਇਹਨਾਂ ਨਾਲ ਹੋਇਆ ਵੀ ਉਹਨੇ ਇਹਨੂੰ ਮਸ਼ਹੂਰ ਕਰ ਦਿੱਤਾ ਅਤੇ ਇਹਨੇ ਉਹਨੂੰ ਮਸ਼ਹੂਰ ਕਰ ਦਿੱਤਾ। ਇਹ ਤਾਂ ਬੇਇੱਜ਼ਤੀ ਕਰਾ ਕੇ ਮਸ਼ਹੂਰ ਹੋਣਾ ਚਾਹੁੰਦੇ ਨੇ ਇਹਨਾਂ ਦੀ, ਕੋਈ ਕੀ ਤੁਸੀਂ ਇਹਨਾਂ ਦੇ ਬੰਦਿਆਂ ਦੇ ਉੱਤੇ ਕਮੈਂਟ ਕਰੋਗੇ। ਸੋ ਇਸ ਕਰਕੇ ਇਹ ਜਿਹੜੀ ਕੈਲੀਫੋਰਨੀਆ ਵਾਲੀ ਏਜੰਸੀ ਆ ਨਾ, ਇਹ ਜਿਹੜਾ ਚਿੱਚੜਿਆ ਇਸੇ ਸੰਡੇ 'ਚੋਂ ਨਿਕਲਿਆ। ਜਿਹੜੀ ਮੱਝਾਂ ਦੀ ਤੂੰ ਗੱਲ ਕਰਦਾ ਨਾ, ਉਹਦੇ ਕੱਟੇ ਵੱਛੇ ਜਿਹੜੇ ਨੇ ਉਹ ਕੋਈ ਨਹੀਂ, ਮੱਝ ਨਾ ਨਹੀਂ ਕੱਟੇ ਵੱਛੇ ਮਰਦੇ ਹੁੰਦੇ, ਹਾਂ ਸੰਡਾ ਮਰ ਜਾ ਤਾਂ ਚਿੱਚੜ ਜ਼ਰੂਰ ਮਰਦੇ ਨੇ ਨਾਲ, ਇਹ ਯਾਦ ਰੱਖੀ। ਹੋਰ ਤੁਸੀਂ ਸੁਣੋ ਗੱਲ, ਇਹ ਮੇਰੇ ਸੰਬੰਧ ਦੇ ਵਿੱਚ ਇਹਨੇ ਗੱਲ ਕੀਤੀ ਹੈ ਵੀ ਪ੍ਰਭਦੀਪ ਦਾ ਕੰਮ ਨਹੀਂ ਬਣਿਆ, ਸ਼ਰਨੇ ਨਹੀਂ ਆਏ। ਪਹਿਲਾਂ ਇਹ ਇੱਦਾਂ ਹੁੰਦਾ ਸੀ ਵੀ ਜਾਂਦਾ ਸੀਗਾ ਅਤੇ ਚੱਲ 50,000 ਰੁਪਈਆ ਵੀ ਮਿਲ ਜਾਂਦਾ ਸੀ ਅਤੇ ਆਪਣਾ ਨਾਲੇ ਜਾ ਆਉਂਦਾ ਸੀ, ਨਾਲੇ ਕਥਾਕਾਰ ਆਉਂਦਾ ਸੀ ਅਤੇ ਨਾਲੇ 50,000 ਰੁਪਈਆ ਮਿਲ ਜਾਂਦਾ ਸੀ। ਮੈਂ ਇਹਨੂੰ ਉਦੋਂ ਨਿਊਜ਼ ਵੀ ਲਿਖ ਕੇ ਪਾਈ ਆ, ਖਾਲਸਾ ਨਿਊਜ਼ 'ਤੇ ਪਈ ਹੈ,
ਵੀ ਇਸ ਗੱਲ ਨੂੰ ਸਿੱਧ ਕਰੇ ਵੀ ਪ੍ਰਭਦੀਪ ਨੇ ਕਿਤੇ ਵੀ ਜਾ ਕੇ ਪੈਸੇ ਲਏ ਹੋਣ ਆਪਣੇ ਸੈਮੀਨਾਰ ਦੇ ਜਾਂ ਪ੍ਰਚਾਰ ਦੇ। ਜੰਮੂ ਦੀ ਜਦੋਂ ਇੰਡੀਆ ਜਾਵਾਂ, ਚਾਰ ਪੰਜ ਦਿਨ ਛੇ ਦਿਨ ਮੇਰੇ ਜੰਮੂ ਹੁੰਦੇ ਨੇ, ਡੀ ਐੱਸ ਪੀ ਮੱਖਣ ਸਿੰਘ ਉੱਥੇ ਆਪਣਾ ਜਿਹੜੇ ਮੇਨ ਲੀਡਰ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਫੋਨ ਕਰ ਲੈਣ, ਇੰਡੀਆ ਕਿਤੇ ਵੀ ਫੋਨ ਕਰ ਲੈਣ, ਜਿੱਥੇ ਮੈਂ ਗਿਆ ਵਾਂ ਯੂਰਪ ਕਰ ਲੈਣ, ਆ ਪਿੱਛੇ ਜੇ ਸਿਆਟਲ ਸੈਮੀਨਾਰ ਗਿਆ ਸੀ ਉੱਥੇ ਕਰ ਲੈਣ, ਕੋਈ ਇੱਕ ਪ੍ਰਬੰਧਕ ਆਣ ਕੇ ਕਹਿ ਦੇ ਪ੍ਰਭਦੀਪ ਨੇ ਆਣ ਕੇ ਪੈਸੇ ਮੰਗੇ ਨੇ। ਭਾਈ ਅਸੀਂ ਆਪਣਾ ਆਪਣੀ ਰੋਟੀ ਪਾਣੀ ਜੋਗਾ ਕੰਮ ਕਰੀ ਜਾਂਦੇ ਹਾਂ। ਇਹਨੂੰ ਜਿਹੜੇ ਭਾਈ ਨੇ ਇਹਨੂੰ ਗੱਲ ਕਹੀ ਆ ਨਾ, ਜੇ ਤੁਸੀਂ ਹੁਣ ਕਿਹਾ 50,000 ਕਿੰਨੇ ਹਜ਼ਾਰ ਲੈ ਕੇ ਉੱਥੇ ਪ੍ਰੋਗਰਾਮ 'ਤੇ ਕਿਸੇ ਲੈਪਟੋਪ ਰੱਖ ਕੇ ਕਰ ਲਿਆ ਜਾਂ ਫਲਾਣੇ ਨਾਲ ਟਾਈਮ ਕੱਟ ਕੇ, ਉਹ ਭਾਈ ਨੇ ਇਹਨੂੰ ਕਿਹਾ ਤਾਂ ਇਹ ਇਸ ਮਾਈਕ ਹੈ ਨਾ, ਉਹ ਪਿੱਛੇ ਬੈਠੇ ਹੁੰਦੇ ਕੌਨਸਪੀਰੇਟ। ਇਹ ਤਾਂ ਅਸਲ 'ਚ ਵੇਖੋ ਜੀ, ਮੈਂ ਉੱਦਣ ਵੀ ਕਿਹਾ ਸੀ ਮਾਈਕ ਨੂੰ ਤਾਂ ਖਾਣ ਨੂੰ ਪੈਂਦਾ ਹੈ, ਜਦੋਂ ਇਹ ਰੇਡੀਓ ਦੇ ਸਾਹਮਣੇ ਜਾਂਦਾ ਨਾ ਮਾਈਕ, ਤੂੰ ਜਿੱਦਾਂ ਆਪਾਂ ਦਾਣੇ ਨਹੀਂ ਮੂੰਹ 'ਚ ਪਾਈਦੇ, ਐਂ ਮਾਈਕ ਮੂੰਹ 'ਚ ਪਾ ਲੈਂਦਾ, ਫਿਰ ਚਿੱਥੀ ਜਾਂਦਾ ਮਾਈਕ ਨੂੰ, ਜਿਉਂ ਚਿੱਥਦਾ ਚਿੱਥਦਾ ਜਿਉਂ ਇਹਦੇ ਮੂੰਹ 'ਚੋਂ ਗੱਲਾਂ ਨਿਕਲਦੀਆਂ ਬਸ ਸੁੱਟੀ ਜਾਂਦਾ ਬਾਹਰ। ਕਿਤੇ ਐਦਾਂ ਤਾਂ ਨਹੀਂ ਦੇਖੋ ਬਿਫੋਰ ਯੂ ਲੀਵ, ਯਾਨੀ ਜਿਵੇਂ ਇਹ ਹੈਗਾ ਵੀ ਮੈਨੂੰ ਇੱਦਾਂ ਮਹਿਸੂਸ ਹੁੰਦਾ, ਮੈਂ ਦੱਸਦਾ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਸ਼ਾਇਦ ਘਰ 'ਚ ਵੀ ਕਿਤੇ ਗਾਲੀ ਗਲੋਸ ਕਰਦਾ ਹੋਊਗਾ, ਉਹ ਕਹਿੰਦਾ ਕਿ ਭਾਈ ਹੱਥ ਜੋੜੇ ਜਾ ਆਪਣੇ ਰੇਲਵੇ ਸਟੇਸ਼ਨ 'ਤੇ ਗੁਰਦੁਆਰੇ, ਇਹ ਉੱਧਰ ਆ ਜਾਂਦਾ ਹੋਣਾ। ਵੇਖੋ ਕੁਛ ਵੀ ਹੋ ਸਕਦਾ, ਚਲੋ ਆਪਾਂ ਇੱਧਰ ਨਾ ਜਾਈਏ, ਮਸਲਾ ਇਹ ਹੈਗਾ ਵਾ ਕਿਉਂਕਿ ਬੇਵਕੂਫ ਬੰਦਾ ਜਿਹੜਾ ਹੁੰਦਾ ਵਾ ਕੋਈ ਵੀ ਉਹਨੂੰ ਅਸੈਪਟ ਨਹੀਂ ਕਰਦਾ। ਹੁਣ ਜਿੰਨੀਆਂ ਵੀ ਅੱਜ ਤੱਕ ਇਹਨੇ ਬੇਵਕੂਫੀਆਂ ਮਾਰੀਆਂ ਨੇ ਅਸੀਂ ਸਾਰੀਆਂ ਇਗਨੋਰ ਕਰਨ ਨੂੰ ਤਿਆਰ ਹਾਂ, ਬਸ ਜਿਹੜੀ ਸਾਡੇ ਗੁਰੂ ਸਾਹਿਬਾਨ ਦੇ ਸੰਬੰਧ 'ਚ ਗੱਲ ਕਹੀ ਉਹਨੂੰ ਵਾਪਸ ਲਵੇ, ਸਾਡੀਆਂ ਰੋਜ਼ ਬੋਲੀ ਜਾਓ, ਮੈਂ ਇੱਕੋ ਰੇਡੀਓ ਤੋਂ ਬਿਆਨ ਦੇ ਰਿਹਾ, ਰੋਜ਼ ਬੋਲੀ ਜਾਵੇ, ਪ੍ਰਭ ਦੀ ਪ੍ਰਵਾਹ ਨਹੀਂ ਕਰੇਗਾ, ਪਰ ਉਹਨਾਂ ਚਿਰ ਜ਼ਰੂਰ ਕਰੇਗਾ, ਕਿਉਂਕਿ ਅੱਜ ਤੂੰ ਪ੍ਰਭਦੀਪ ਦੇ ਸੰਬੰਧ 'ਚ ਬੋਲਦਾ, ਇਸ ਕਰਕੇ ਬੋਲ ਰਿਹਾ, ਇਸ ਕਰਕੇ ਤੇਰਾ ਰੋਜ਼ਾਨਾ ਦਾ ਇਹ ਵਿਸ਼ਾ ਬਣ ਗਿਆ, ਕਿਉਂਕਿ ਤੇਰੀ ਉਸ ਬੇਵਕੂਫੀ ਦਾ ਇਹਨੇ ਜਵਾਬ ਦਿੱਤਾ। ਸੋ ਇਸ ਕਰਕੇ ਹੁਣ ਤੂੰ ਸਾਡਾ ਵੀ ਜਵਾਬ ਦੇ ਹੋ ਗਿਆ ਹੈ, ਪਰ ਜਦੋਂ ਤੂੰ ਆਪਣੀ ਕਹੀ ਹੋਈ ਗੱਲ ਨੂੰ ਵਾਪਸ ਲਏਗਾ, ਮੂੰਹ 'ਚ ਪਾਏਗਾ ਆਪਣੇ ਸ਼ਬਦ, ਉਦੋਂ ਕੋਈ ਗੱਲ ਨਹੀਂ, ਉਦੋਂ ਤੂੰ ਬੋਲੀ ਜਾ, ਤੈਨੂੰ ਖੁੱਲ੍ਹੀ ਛੁੱਟੀ ਹੈ, ਬਿਲਕੁਲ ਹਾਂਜੀ, ਸਾਨੂੰ ਕੋਈ ਬੋਦਰ ਨਹੀਂ ਇਹਦੀ, ਕਿਉਂਕਿ ਵੀ ਤੇਰੇ ਅੱਗੇ ਇੱਥੇ ਜਿਹੜੇ ਰੋਜ਼ ਝਿੱਗ ਸੁੱਟਦੇ ਨੇ ਅਸੀਂ ਪ੍ਰਵਾਹ ਨਹੀਂ ਕਰਦੇ। ਸੋ ਸਮਾਂ ਆਪਣਾ ਕਾਫੀ ਹੋ ਗਿਆ, ਕਿਉਂਕਿ ਇਹ ਤਾਂ ਇੱਕ ਕੱਚੀ ਲੱਸੀ ਹੈ, ਵਾਧ ਕਰ ਰਿਹਾ, ਇਹ ਤਾਂ ਵੱਧ ਹੀ ਜਾਣੀ, ਜਿੰਨੀ ਮਰਜ਼ੀ ਵਧਾਈ ਜਾਓ। ਹਾਂ, ਦੋ ਚਾਰ ਗੱਲਾਂ ਜਿਹੜੀਆਂ ਨੇ ਇਹਨੂੰ ਖੁਰਾਕ ਦੇ ਛੱਡੀ ਦੀ ਹੈ ਵੀ ਚਲੋ ਇਹ ਵੀ ਜਿੰਦਾ ਰਹੇ, ਫਿਰ ਵੀ ਸਾਡਾ ਪੁਰਾਣਾ ਭਾਈ ਆ, ਅਤੇ ਅੱਜ ਵਾਸਤੇ ਇਹਦੇ ਲਈ ਇੰਨੀ ਖੁਰਾਕ ਕਾਫੀ ਹੈ। ਬਾਕੀ ਜਿਹੜੀ ਸਿੰਘ ਸਭਾ ਦੀ ਹੈ ਉਹਦੇ ਵਿੱਚ ਜਿਹੜੇ ਕੁਛ ਬੇਸ਼ਰਮ ਪ੍ਰਬੰਧਕ, ਬੇਸ਼ਰਮ ਮੈਂ ਤਾਂ ਕਹਿ ਰਿਹਾ, ਇਹ ਸ਼ਬਦ ਮੈਂ ਤਾਂ ਵਰਤ ਰਿਹਾ ਵੀ ਜਿਨ੍ਹਾਂ ਨੇ ਆਪਣੀ ਹਯਾ ਗਵਾ ਲਈ, ਸ਼ਰਮ ਗਵਾ ਲਈ ਵੀ ਗੁਰਦੁਆਰੇ ਦੇ ਨਾਲ ਨਾਲ ਸਟ੍ਰਿਪ ਕਲੱਬ ਦੇ ਉਹ ਮੈਂਬਰ ਬਣ ਗਏ, ਸਟ੍ਰਿਪ ਕਲੱਬ ਦੇ ਵਿੱਚ ਸ਼ੇਅਰ ਲੈ ਲਏ, ਮੈਂਬਰ ਵੀ ਨਹੀਂ ਬਣੇ, ਸ਼ੇਅਰ ਲੈ ਲਏ, ਅਤੇ ਬਿਜ਼ਨਸ ਐਡਵਰਟਾਈਜ਼ ਕਰ ਰਹੇ ਨੇ ਬੋਰਡ ਲਾ ਕੇ ਬਾਹਰ ਵੀ ਆ ਜਾਓ ਇਹ ਸਟ੍ਰਿਪ ਕਲੱਬ ਆ, ਆ ਜਾਓ ਗੁਰਸਿੱਖੋ, ਆ ਜਾਓ, ਆ ਜਾਓ ਗੁਰੂ ਦਿਓ ਲਾ ਲਓ, ਸਟ੍ਰਿਪ ਕਲੱਬ 'ਚ ਆ ਜਾਓ। ਕਿਹੜੇ ਮੂੰਹ ਦੇ ਨਾਲ ਇਹ ਲੋਕਾਂ ਤੋਂ ਵੋਟਾਂ ਮੰਗਣ ਜਾ ਰਹੇ ਨੇ, ਐਸੇ ਬੇਸ਼ਰਮ ਪ੍ਰਬੰਧਕ, ਅਤੇ ਇੱਕ ਐਸਾ ਹੀ ਬੇਸ਼ਰਮ ਪ੍ਰਬੰਧਕ ਇਹ ਨਿਊਜ਼ੀਲੈਂਡ ਵਾਲਾ ਵਾ, ਇਹ ਵੀ ਪ੍ਰਬੰਧਕ ਜੇ ਧਿਆਨ ਰੱਖਿਓ ਸਾਰੇ ਜਣੇ, ਹਾਂਜੀ ਇਹ ਗੁਰਦੁਆਰੇ ਦਾ ਪ੍ਰਬੰਧਕ ਜੇ, ਪਿੱਛੇ ਜੇ ਮੈਨੂੰ ਕਿਸੇ ਨੇ ਦੱਸਿਆ ਵੀ ਖਣੀ ਇਹ ਵੀ ਡਾਲਰ ਡੁਲਰ ਕੱਢ ਕੇ ਕਿਤੇ ਲੱਖ ਡਾਲਰ ਕਹਿੰਦਾ ਸੀ ਕੋਈ, ਉਹਦੇ ਬਾਰੇ ਖੋਜ ਕਰਾਂਗੇ,
ਅਜੇ ਇਹਨੂੰ ਫਾਈਨਲ ਨਾ ਲਿਓ ਗੱਲ ਨੂੰ, ਕਿਉਂਕਿ ਅਸੀਂ ਕੋਈ ਵੀ ਗੱਲ ਵਿਦਾਊਟ ਅਪਰੂਵ ਨਹੀਂ ਕਰਦੇ। ਹੁਣ ਸਾਡੀ ਇਹਦੇ 'ਤੇ ਅੱਖ ਹੋ ਗਈ, ਉਹ ਅਸੀਂ ਖੋਜ ਕਰਕੇ ਅਤੇ ਛੇਤੀ ਇਹਦਾ ਜਿਹੜਾ ਵਾ ਇਹਦੇ ਚਿੱਚੜ ਮਾਰਾਂਗੇ, ਇਹ ਸੰਡੇ ਨੂੰ ਮਾਰ ਕੇ ਅਤੇ ਇਹਦੇ ਚਿੱਚੜ ਵੀ ਨਾਲ ਮਾਰਾਂਗੇ। ਧੰਨਵਾਦ, ਸੁਣਦੇ ਰਹੋ ਰੇਡੀਓ ਸਿੰਘ ਨਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।